पंकज अमरदास गुर हिरदय जी हिरदय श्री गुरु रामदास गुण गावो श्री अर्जन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर जी परम केर श्री गुरु गोविंद सिंह विसाला तरो धरा पर पुन पुन सीसा पुन पुन सीसा बंद हो बार बार जगदी जिसमें अमृत ज्ञान है माणक भगत वैराग श्री गुरु ग्रंथ साहिब उद्धत बंदो कर अनुराग एकंकारा सतगुरु तेह प्रसाद सच हो वाहे गुरु जी की फतेह विघ्न विनाशन सोए तन तन सच्चे पातशाह गरीब नवाज दीन दुनिया दे मालक चावर छतर तखत दे मालक समर्थ गुरु परतख गुरु दीन दयाल कृपाल अंतरजामी पूरन पार ब्रह्म परमेश्वर वाहेगुरु अकाल पुरख स्वरूप सच्चे पातशाह दासा गरीबां दी इज्जत रखण वाले पत रखण वाले दया करन वाले मेहर करन वाले बख्शिशां करन वाले सदा ही दयालु सदा ही कृपालु मेहरबान सच्चे पातशाह हाजरा हजूर जहरा जहूर सर्ब कला भरपूर लोक परलोक विच सहायता करन वाले मुकत भुगत जुगत दे दाते बाणी रूप सच्चे पातशाह प्रतख गुरु समर्थ गुरु दीन दयाल कृपाल अंतरजामी पूरन पार ब्रह्म परमेश्वर वाहेगुरु अकाल पुरख स्वरूप सच्चे पातशाह चावर छतर तखत दे मालक धन धन सतगुरु श्री गुरु ग्रंथ साहिब जी महाराज धन धन श्री गुरु ग्रंथ साहिब जी महाराज बड़े ही प्रेम नाल सब सिख संगत दोवें हाथ जोड़ो ते गज के आखो धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज हजूर महाराज सच्चे पातशाह जी दी पावन पवित्र हाजरी अंदर सुभाए मन हो के सतगुरु जी दी पवित्र गुरबाणी दा कीर्तन भाई साहब जी दे कोलों आप जी सुन रहे सी जोगी होवै जोग वै भोगी होवै खाए तपिया होवै तप करै तीर्थ मल मल नाए
तेरा सदड़ा सुनी जय भाई जे को बह अलाए गज के आखो वाहेगुरु वाहेगुरु। भाई साहब अज दे कीर्तन विच ये शब्द भी आप जी नू सुना रहे सीगे, जोगी होवै जोग वै, भोगी होवै खाए, संसार विच रब दी प्राप्ति वास्ते बड़े रस्ते बनाए जी। जेड़े जोगी लोग ने वो आपदी जोग मत धारण करके रख दे जी। महाराज कहिंदे जोगी होवै जोग वै, जेड़े जोगी ने वो जोग मत विच अपना ध्यान रख दे जी। भोगी होवै खाए, जेड़े संसारी लोग ने जिन्हां पदार्थां नाल प्यार कीता, दुनिया दीयां चीजां नाल जिन्हां ने प्यार कीता जी, बस वो उन्हां चीजां नूं छक रहे ने, खा पी रहे ने, हंडा रहे ने। उन्हां बारे पंगती है, रहण गवाई सोए कै, दिवस गवाया खाए, हीरे जैसा जन्म है, कौड़ी बदले उन्हां बारे। जोगी होवै जोग वै, भोगी होवै खाए, तपिया होवै तप करै। जेड़ा तपिया ना जी, तप करन वाला, महाराज गुरु नानक साहब जी दा शब्द है। महाराज कहिंदे उहदी तप करन विच ध्यान लगा पूरा पूरा जी। हां जी, तपिया होवै तप करै, इहदा दूजा अर्थ भी तपिया ओहो ही तपिया जी जिहड़ा तप कर रहा जी। ते दूजे लोग तीर्थ मल मल नाए, रब जी दी प्राप्ति वास्ते तीर्थां ते जा जा के मल मल के नौंदे जी। फिर सुनियो, जोगी होवै जोग वै, जोगियां दी गल जी, भोगी होवै खाए, भोगियां दी गल होगी जी, तपिया होवै तप करे, तपिया दी गल होगी जी, तीर्थ मल मल नहाए, ते आम दुनिया जेड़ी तीर्थां ते जांदी जी। पर गुरु नानक साहब कहन लगे, हे वाहिगुरु जी, तेरा सदड़ा सुनी जय भाई जे को बह अलाए। कोई कुछ करन दिया, कोई कुछ करन दिया, ना ही जोग कर सकते हैं ते ना ही तप कर सकते हैं। कहन लगे महाराज, हे परमेश्वर जी, जिथे कोई प्यारा जी, आम नी जी, जिथे कोई प्यारा प्यार विच उस वाहिगुरु जी दे गीत गा रहा जी, जिथे कोई प्यारा प्यार विच उस रब दियां सिफतां करन दिया, ओरे सदड़े दे रहा, सुने दे रहा, मैं उथे जाके प्रेम नाल बह के सुन सका, ऐसी मेरे ते कृपा कर दियो जी। भाव जस सुनन दी गल जी, तेरा सदड़ा सुनी जाए भाई जे को बह अलाए। जे कोई अलाप लाला भी अर्थ किते जी गुरमुखा ने, पर जे कोई गा के जां वैहे भी दस रहा तुहाडा सदड़ा, ते मैं उथे जाके प्यार नाल तुहाडी गल सुन सकां जी। अज के आखो वाहेगुरु वाहेगुरु। दुनिया दियां जदों बंदा गल्लां सुनदा ते बहुत समां जिहड़ा बंदे दा व्यर्थ हो जांदा, खराब हो जांदा जी। रब दे घर दी गल जदों बंदा सुनदा, भावें कमाई जावे ना कमाई जावे, जतन कमाउण दा करना है, पर जितना समां बैठदे उहदा समां सफला हो जांदा जी। परमेश्वर दे घर दियां गल्लां विच इन्नी ताकत हैगी जी, रब दे घर दियां बातां विच बड़ी ताकत हैगी संगत जी, बड़ी ताकत है। सो आप जी भाई साहब दे कोलों ये शब्द सुन रहे सी, जोगी होवै जोग वै, अज के आखो वाहेगुरु वाहेगुरु। जोगी होवै जोग वै, भोगी होवै खाए, तपिया होवै तप करै, तीर्थ मल मल नहाए, तेरा सदड़ा सुनी जाए भाई जे को बह अलाए। हुण आपां बड़े प्यार नाल गुरु जी दा सदड़ा सुनना, गुरु जी दीआं बातां सुनदियां जी।
ਸਭ ਸਿੱਖ ਸੰਗਤਾਂ ਦੋਵੇਂ ਹੱਥ ਜੋੜ ਕੇ ਪਿਆਰ ਨਾਲ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਗਰੀਬ ਨਿਵਾਜ, ਧੰਨ ਧੰਨ ਸਤਿਗੁਰੂ, ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਕਥਾ ਆਪ ਜੀ ਸੁਣ ਰਹੇ ਹੋ ਜੀ। ਸਭ ਸਿੱਖ ਸੰਗਤ ਆਖੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਕੈਂਥਲ ਤੋਂ ਬਾਅਦ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਾਰਨ ਨਗਰ ਵਿੱਚ ਗਏ ਜੀ। ਭਾਈ ਸੰਤੋਖ ਸਿੰਘ ਜੀ ਦੀ ਬੜੀ ਵੱਡੀ ਦੇਣ ਜੀ, ਬੜਾ ਵਧੀਆ ਉਹਨਾਂ ਕੰਮ ਕੀਤਾ, ਨਹੀਂ ਤੇ ਸਾਨੂੰ ਕਿਵੇਂ ਪਤਾ ਲੱਗਣਾ ਸੀ ਜੀ ਇਹ ਸਾਰਾ ਇਤਿਹਾਸ ਜੀ। ਹੁਣ ਜਿਹੜੇ ਜਿਹੜੇ ਪਿੰਡ ਗੁਰੂ ਸਾਹਿਬ ਜਾ ਰਹੇ, ਕੋਈ ਨਾ ਕੋਈ ਨਵੀਂ ਘਟਨਾ ਵਰਤ ਰਹੀ ਤੇ ਸਾਨੂੰ ਸਿੱਖਿਆ ਮਿਲ ਰਹੀ ਜੀ ਉਹਦੇ ਤੋਂ ਜੀ। ਬਾਰਨ ਪਿੰਡ ਵਿੱਚ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਗਏ, ਉੱਥੇ ਸਾਧ ਸੰਗਤ ਜੀ ਪਿੰਡ ਦੇ ਬਾਹਰ ਜਦੋਂ ਖਲੋਤੇ ਤੇ ਇੱਕ ਮਨੁੱਖ ਆਇਆ ਜੀ। ਉਹਨੂੰ ਨਹੀਂ ਪਤਾ ਵੀ ਇਹ ਕੌਣ ਨੇ, ਪਰ ਦਰਸ਼ਨ ਕਰਕੇ ਉਹਨੂੰ ਬੜਾ ਆਨੰਦ ਮਿਲਿਆ। ਠੰਡ ਪਈ ਜੀ, ਕੁਦਰਤੀ ਗੱਲ ਹੈ ਜੀ, ਜਿਨ੍ਹਾਂ ਦੀ ਬੰਦਗੀ ਹੁੰਦੀ ਉਹਨਾਂ ਦੀ ਗੱਲ ਹੀ ਹੋਰ ਹੁੰਦੀ ਜੀ। ਜਿਹੜੇ ਨਾਮ ਜਪਦੇ ਨਾ ਜੀ, ਉਹਨਾਂ ਦੀ ਗੱਲ ਹੀ ਹੋਰ ਹੁੰਦੀ ਜੀ। ਆਮ ਪੁਰਸ਼ਾਂ ਦੇ ਨਾਲ ਉਹਨਾਂ ਦੀ ਖੇਡ ਨਹੀਂ ਰੜਦੀ ਜੀ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਠੰਡ ਪਈ। ਮਹਾਰਾਜ ਕਹਿੰਦੇ ਭਾਈ ਤੁਹਾਡੇ ਪਿੰਡ ਵਿੱਚ ਕਿਸੇ ਸਿੱਖ ਦਾ ਘਰ ਹੈਗਾ? ਉਹ ਕਹਿਣ ਲੱਗਾ ਮਹਾਰਾਜ ਇੱਕ ਸਿੱਖ ਦਾ ਘਰ ਹੈ। ਹੈ ਤੇ ਬੰਦਾ ਭਲਾ, ਪਰ ਸ਼ਰਧਾਲੂ ਨਹੀਂ ਹੈਗਾ ਸੱਚੇ ਪਾਤਸ਼ਾਹ, ਸ਼ਰਧਾ ਨਹੀਂ ਕਿਸੇ ਤੇ ਰੱਖਦਾ ਉਹ। ਕਾਕਾ ਗੱਲਾਂ ਨਹੀਂ ਕਰਨੀਆਂ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਸ਼ਰਧਾ ਨਹੀਂ ਉਹ ਰੱਖਦਾ ਜੀ। ਮੈਂ ਦਾਸ ਨੇ ਕੱਲ ਵੀ ਇੱਕ ਬੇਨਤੀ ਕੀਤੀ, ਦੁਨੀਆਂ ਚ ਬੜੇ ਕਿਸਮ ਦੇ ਮਨੁੱਖ ਨੇ ਜੀ, ਕਈ ਆਸਤਕ ਹੁੰਦੇ ਕਈ ਨਾਸਤਕ ਹੁੰਦੇ ਜੀ, ਤੇ ਕਈ ਆਸਤਕ ਤੇ ਨਾਸਤਕ ਦੋਵੇਂ ਹੁੰਦੇ ਜੀ। ਹਾਂਜੀ, ਜਿਹਨੂੰ ਅਸੀਂ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ ਗਿਣਦੇ ਹਾਂ ਜੀ। ਮਹਾਰਾਜ ਸ਼ਰਧਾ ਨਹੀਂ ਰੱਖਦਾ, ਸ਼ਰਧਾ ਕੀ ਜੀ, ਕਿਸੇ ਦਾ ਗੱਲ ਨਹੀਂ ਬਣਨੀ ਜੀ। ਗੁਰੂ ਸਾਹਿਬ ਕਹਿੰਦੇ ਉਹਨੂੰ ਸੱਦ ਕੇ ਲੈ ਕੇ ਆਓ। ਉਹ ਜਦੋਂ ਉਹਦੇ ਘਰ ਗਿਆ, ਭਾਈ ਬਾਹਰ ਪਿੰਡ ਵਿੱਚ ਕੋਈ ਆਇਆ ਤੇਰੇ ਬਾਰੇ ਪੁੱਛ ਰਿਹਾ ਸੀ, ਪਤਾ ਨਹੀਂ ਉਹ ਕੌਣ ਨੇ, ਪਰ ਮੈਨੂੰ ਦਰਸ਼ਨ ਕਰਕੇ ਬੜੀ ਸੁੱਖ ਸ਼ਾਂਤੀ ਮਿਲੀ ਜੀ, ਤੇ ਤੂੰ ਚੱਲ ਉੱਥੇ। ਉਧਰੋਂ ਪਟਵਾਰੀ ਨੇ ਆਉਣਾ ਸੀਗਾ ਜੀ, ਉਹਨੇ 200 ਵਿਘਿਆਂ ਜ਼ਮੀਨ ਉੱਤੇ ਖੇਤੀ ਫਸਲ ਬੀਜੀ ਸੀਗੀ ਜੀ, ਉਹਦਾ ਹਿਸਾਬ ਕਿਤਾਬ ਲਾਉਣ ਆਉਣਾ ਸੀਗਾ। ਇੱਕ ਮਨ ਵਿੱਚ ਫੁਰਨਾ ਵੀ ਪਟਵਾਰੀ ਕੋ ਜਾਵਾਂ, ਤੇ ਦੂਜਾ ਫੁਰਨਾ ਵੀ ਗੁਰੂ ਸਾਹਿਬ ਕੋ ਜਾਵਾਂ ਜੀ। ਅੱਛਾ, ਇਹ ਗੱਲ ਤੇ ਆਪਣੇ ਨਾਲ ਵੀ ਬਣ ਜਾਂਦੀ ਜੀ, ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਕਈ ਵਾਰੀ ਕੰਮ ਐਸਾ ਬਣ ਜਾਂਦਾ, ਬੰਦਾ ਸੋਚਦਾ ਵੀ ਮੈਂ ਉਹ ਕੰਮ ਕਰਾਂ ਜਾਂ ਗੁਰੂ ਸਾਹਿਬ ਕੋ ਜਾਵਾਂ ਜੀ। ਹਾਂਜੀ, ਕੰਮ ਕਰਾਂ ਜਾਂ ਗੁਰੂ ਸਾਹਿਬ ਕੋ ਜਾਵਾਂ, ਗੁਰਦੁਆਰੇ ਜਾਵਾਂ ਜੀ। ਗੁਰਦੁਆਰੇ ਦਾ ਸਮਾਂ ਹੋਵੇ ਜੀ, ਤੇ ਜ਼ਰੂਰੀ ਤੋਂ ਜ਼ਰੂਰੀ ਵੀ ਜੇ ਕੰਮ ਹੈ ਨਾ ਜੀ, ਉਹਨੂੰ ਪਿੱਠ ਦੇ ਕੇ ਗੁਰੂ ਸਾਹਿਬ ਵੱਲ ਜੇ ਆਪਾਂ ਮੁੱਖ ਕਰ ਲਵਾਂਗੇ ਤੇ ਵਿਗੜੇ ਹੋਏ ਕੰਮ ਵੀ ਸੁਧਰ ਜਾਂਦੇ ਜੀ। ਹਾਂਜੀ, ਫਿਰ ਬੜੇ ਧਿਆਨ ਨਾਲ ਬੇਨਤੀ ਸੁਣਨਾ, ਜ਼ਰੂਰੀ ਕੰਮ ਹੈ ਜੀ, ਤੇ ਗੁਰੂ ਘਰ ਦਾ ਸਮਾਂ, ਗੁਰਦੁਆਰਾ ਸਾਹਿਬ ਦਰਸ਼ਨ ਦਾ ਸਮਾਂ ਹੋ ਗਿਆ, ਤੇ ਤੁਸੀਂ ਉਹ ਗੁਰੂ ਸਾਹਿਬ ਵੱਲ ਜੇ ਉਸ ਸਮੇਂ ਮੁੱਖ ਕਰ ਲਵੋਗੇ ਨਾ ਜੀ, ਸਨਮੁੱਖ ਹੋ ਜਾਓਗੇ, ਗੁਰਦੁਆਰਾ ਸਾਹਿਬ ਵੱਲ ਨੂੰ ਆਓਗੇ, ਤੇ ਗੁਰੂ ਸਾਹਿਬ ਫਿਰ ਬੜੇ ਦਿਆਲੂ, ਸਿੱਖ ਬਾਰੇ ਪਤਾ ਤੇ ਲੱਗ ਹੀ ਜਾਂਦਾ ਜੀ ਮਹਾਰਾਜ ਨੂੰ ਵੀ ਇਹ ਜ਼ਰੂਰੀ ਕੰਮ ਛੱਡ ਕੇ ਵੀ ਆਇਆ, ਫਿਰ ਵਿਗੜੇ ਹੋਏ ਕੰਮ ਵੀ ਸਿੱਧੇ ਹੋ ਜਾਂਦੇ ਜੀ। ਉਹ ਕਹਿਣ ਲੱਗਾ ਚੱਲ ਪਟਵਾਰੀ ਆਇਆ ਤੇ ਆਇਆ ਰਹੇ, ਮੈਂ ਗੁਰੂ ਤੇਗ ਬਹਾਦਰ, ਉਹਨੂੰ ਪਤਾ ਨਹੀਂ ਅਜੇ ਜੀ, ਪਰ ਮੈਂ ਗੁਰੂ ਜੀ ਕੋਲ ਚੱਲਦਾ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕੋ ਆਉਣ ਲੱਗਾ ਜੀ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਜੀ ਘੋੜੇ ਤੇ ਸਨ, ਉਹਨੇ ਵੇਖਿਆ ਵੀ ਇਹ ਤੇ ਗੁਰੂ ਸਾਹਿਬ ਨੇ ਜਿਹਨੂੰ ਇਹ ਭਲਾ ਲੋਕ ਕਹਿੰਦੇ ਆ। ਨਮਸਕਾਰ ਕੀਤੀ, ਮਹਾਰਾਜ ਬੜੀ ਕਿਰਪਾ ਕੀਤੀ, ਦਰਸ਼ਨ ਦਿੱਤੇ, ਘਰ ਚੱਲੋ। ਮਹਾਰਾਜ ਕਹਿਣ ਲੱਗੇ ਚੱਲ ਪੈਨੇ, ਕੋਈ ਨੀ। ਕਹਿਣ ਲੱਗਾ ਛੇਤੀ ਚੱਲੋ ਮਹਾਰਾਜ, ਖੇਤਾਂ ਚ ਪਟਵਾਰੀ ਆਇਆ, ਗੁਰੂ ਸਾਹਿਬ ਨੇ ਬਹੁਤ ਵੱਡੀ ਉਹਦੇ ਤੇ ਕਿਰਪਾ ਕੀਤੀ, ਤੇ ਉਹਦੇ ਕੋਲ ਸਾਂਭੀ ਨਹੀਂ ਸੀ ਗਈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕੋਈ ਗੱਲ ਨੀ,
तू संगत की सेवा कर त्या जेड़ा खेतां दा काम है ये आपे गुरु नानक साहब मेहर करनगे बरकत पै जाएगी जी बरकत पै जाएगी। वो नहीं मन्निया जी बचन जी। कल मैं एक बिचो बेनती की थी भी गुरु साहब घर गए अजे घर नहीं सी गए अजे उत्थे ही खलोते ही गुरु साहब महाराज कहन लगे चल कोई गल नहीं। वह कहिंदा जी नहीं महाराज मेरे छे महीनिया की मेहनत है मेरी तो मेहनत खराब हो जाएगी। महाराज कहन लगे ठीक है। कहन लगा नहीं महाराज घर चलो ते तुही घर चलो ते मैं उधर चलदा। महाराज कहिंदे घर ते उदों ही जावांगे जदों सारा मसला आ क्लियर होएगा। महाराज कहिंदे तू साडा एक काम कर खेतां च जा जे तू जाना ही है अबल तेनू जान दी लोड़ कोई नहीं है की गजके आखो वाहेगुरू वाहेगुरू अबल तो तेनू जान दी लोड़ ही कोई नहीं है की पर जे तू जाना ही है ना ते किनारे ते खलोता सब कुछ वेखी जाई ते तू ना विच बोली कहन लगे तू ना बोली फिर भी गुरु साहब सहाई हो जाणगे जी तू ना विच बोली। दूजा बचन उन्हें मन लिया जी। हां जी जेड़ा पहला बचन सी ना जी उहदे विच होर किरपा सी वध बख्शिश सी जी जाण दी लोड़ ही नहीं ते घर बैठे नू सारा कुछ मिल जाना हैगा जी। हां जी ते हुण ओ चले तुर पैन लगा जी ते मैं एक विचों मेन बेनती दस दिना जी आप जी नू टैक्स लैण वाले आए जी जमीन दा टैक्स लैण वाले जी। पहले समय विच किसानां दी अपनी जमीन नहीं सी हुंदी जी मैनू गुरमुख दस रहे सन बंदा सिंह बहादुर हुणां ने किसानां नू जमीनां दी मालकी दित्ती जी। पहले समय जमीन वाहुणी किसान नहीं है जी ਹੁੰਦੀ ਵੀ ਕਿਸਾਨ ਦੀ ਸੀ ਪਰ ਉਹਨੂੰ ਟੈਕਸ ਦੇਣਾ ਪੈਂਦਾ ਹੁੰਦਾ ਸੀ ਸਰਕਾਰ ਨੂੰ ਜੀ ਜਿੰਨੀ ਜ਼ਮੀਨ ਵਾਹੁਣੀ ਉਹਨਾਂ ਟੈਕਸ ਦੇਣਾ ਜੀ। ਹਾਂਜੀ ਹੁਣ ਆਪਾਂ ਅੱਗੋਂ ਸੁਣੀਏ ਜੀ ਸਾਰੀ ਕਥਾ ਪ੍ਰਸੰਗ ਵਿੱਚ ਗੁਰੂ ਸਾਹਿਬ ਦੀ ਕਲਾ ਕਿਵੇਂ ਵਰਤਦੀ ਹੈ ਇਹ ਸੁਣਨਾ ਜੀ ਅਸੀਂ ਦੀ ਭਾਵੇਂ ਹੁਣ ਉਹਨੇ ਅੱਧਾ ਹੀ ਬਚਨ ਮੰਨਣਾ ਜੀ। ਵੈਸੇ ਆਪਣੀ ਜ਼ਿੰਦਗੀ ਵਿੱਚ ਤੁਸੀਂ ਵੇਖ ਲਿਓ ਗੁਰੂ ਸਾਹਿਬ ਦਾ ਛੋਟੇ ਤੋਂ ਛੋਟਾ ਬਚਨ ਜੀ। ਵੈਸੇ ਬਚਨ ਨਹੀਂ ਜੇ ਛੋਟਾ ਹੁੰਦਾ ਕਹਿਣ ਦਾ ਮਤਲਬ ਵੀ ਜਿਹੜਾ ਸਾਨੂੰ ਲੱਗਦਾ ਵੀ ਅਸੀਂ ਛੇਤੀ ਮੰਨ ਸਕਦੇ ਹਾਂ ਜੀ ਆਪਾਂ ਉਹ ਵੀ ਬਚਨ ਮੰਨ ਕੇ ਵੇਖ ਲਈਏ ਤੇ ਬਹੁਤ ਵੱਡਾ ਸੁੱਖ ਪ੍ਰਾਪਤ ਹੁੰਦਾ ਜੀ ਬਹੁਤ ਵੱਡਾ ਸੁੱਖ ਜੀ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਬੜੇ ਬੜੇ ਨਿਰਗੁਣ ਬੰਦੇ ਜਿਨ੍ਹਾਂ ਚ ਕੋਈ ਗੁਣ ਨਹੀਂ ਜੀ ਉਹ ਗੁਰੂ ਸਾਹਿਬ ਦੇ ਬਚਨ ਕਮਾ ਕੇ ਕਿੱਥੇ ਦੇ ਕਿੱਥੇ ਪਹੁੰਚ ਜਾਂਦੇ ਜੀ। ਸੋ ਹੁਣ ਆਪਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਸੁਣਨਾ। ਸਾਹਿਬ ਸਿੱਖ ਸੰਗਤਾਂ ਜੋੜੋ ਦੋਵੇਂ ਹੱਥ ਤੇ ਆਖੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਾਨਿਓ ਬੈਨ ਪਿਆਨੋ ਕੀਨਾ ਗੁਰਮੁਖੋ ਉਹ ਬਚਨ ਮੰਨ ਪਿਆ ਗੁਰੂ ਸਾਹਿਬ ਅਜੇ ਉਹਦੇ ਘਰ ਨਹੀਂ ਗਏ ਜੀ ਮਹਾਰਾਜ ਉੱਥੇ ਬੈਠੇ ਮਹਾਰਾਜ ਕਹਿੰਦੇ ਪਹਿਲਾਂ ਆਹ ਕੰਮ ਮੁਕਾ ਕਹਿਣ ਲੱਗੇ ਵੇਖ ਲਓ ਜੇ ਉਹ ਬਚਨ ਕਮਾ ਲੈਂਦਾ ਤੇ ਗੁਰੂ ਸਾਹਿਬ ਨੇ ਛੇਤੀ ਉਹਦੇ ਘਰ ਚੱਲ ਜਾਣਾ ਸੀਗਾ ਤੇ ਓਨਾ ਹੀ ਉਹਦਾ ਵੱਧ ਭਲਾ ਹੋਣਾ ਸੀਗਾ ਜੀ ਪਰ ਚਲੋ ਇਹ ਬਚਨ ਕਮਾ ਲਿਆ ਵੀ ਮੈਂ ਬੋਲਾਂਗਾ ਕੁਝ ਨਹੀਂ ਤੇ ਖੇਤ ਦੇ ਕਿਨਾਰੇ ਤੇ ਜਾ ਕੇ ਖਲੋ ਜਾਂਗਾ ਜੀ। ਗੁਰੂ ਸਾਹਿਬ ਦਾ ਬਚਨ ਮੰਨ ਕੇ ਉਹ ਬੰਦਾ ਆਪਣੇ ਖੇਤਾਂ ਨੂੰ ਤੁਰ ਪਿਆ ਜੀ। ਹਾਂਜੀ ਜਹਾ ਕੁਤਕੋ ਵਿਚਰਤ ਚੀਨਾ ਛੇਤੀ ਛੇਤੀ ਉੱਥੇ ਪਹੁੰਚਣ ਦਾ ਇਹਦਾ ਫੁਰਨਾ ਜਿੱਥੇ ਅੰਦਾਜ਼ਾ ਲਾਉਂਦਾ ਜੀ ਪਟਵਾਰੀ ਜੀ। ਹਾਂਜੀ ਪਟਵਾਰੀ ਦੋ ਪਟਵਾਰੀ ਹੁੰਦੇ ਸੀ ਤੇ ਨਾਲ ਕਈ ਬੰਦੇ ਕੰਮ ਕਰਨ ਵਾਲੇ ਹੁੰਦੇ ਸੀਗੇ ਜੀ। ਹਾਂਜੀ ਸਿੱਖ ਕੇਦਾਰ ਢਿੱਗ ਪਹੁੰਚਿਓ ਆਏ ਉਹ ਗੁਰੂ ਕਾ ਸਿੱਖ ਗੁਰੂ ਸਾਹਿਬ ਦਾ ਬਚਨ ਲੈ ਕੇ ਆਇਆ। ਗੁਰਮੁਖੋ ਜਿਨ੍ਹਾਂ ਨਾਲ ਗੁਰੂ ਦੇ ਬਚਨ ਹੋਣ ਉਹ ਇਕੱਲੇ ਨਹੀਂ ਹੁੰਦੇ ਜੀ
गुरु साहब की बरकत उन्होंने नाल तुरी फिर दी जी। ओ ना जी उथे पहुंचया जी, खेत विच पहुंचया अपने। हां जी छित को मिनत सो इत उत जाए। ओ की वेखदा जी, पटवारी खलोता जी ते बंदे छित भाव धरती नू मिणन दए जी, खेत मिणन दए किन्ने उन्ने वाए ने जी। जिन्ने खेत बंदा बहुंदा सी उन्ना मामला भी देना पैंदा ही जी उन्हों जी। हां जी दो सह बिगे खेत बिसाला, ते हर साल हर वेले जेडे और को पक्के खेत सीगे ਉਹ 200 ਵਿਘੇ ਸੀਗੇ ਜੀ। ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੁਹਾਡੇ ਚੋਂ ਸਿਆਣੇ ਗੁਰਮੁਖ ਤੁਸੀਂ ਬੈਠੇ ਹੋ, ਕਥਾ ਸੁਣ ਰਹੇ ਹੋ, ਇੱਕ ਵਿਘੇ ਵਿੱਚ ਕਿੰਨੀ ਜ਼ਮੀਨ ਹੁੰਦੀ ਤੁਹਾਨੂੰ ਪਤਾ ਹੀ ਹੋਏਗਾ ਜੀ। ਹਾਂਜੀ ਇੱਕ ਵਿਘੇ 'ਚ ਕਿੰਨੀ ਹੁੰਦੀ ਜੀ? ਹਾਂਜੀ ਕਿੰਨੀ ਜੀ? ਅੱਛਾ ਇੱਕ ਵਿਘੇ ਵਿੱਚ ਇੰਨੀ ਹੁੰਦੀ ਜੀ, ਮਤਲਬ 200 ਵਿਘਾ ਸੀਗਾ ਜੀ ਉਹਦਾ ਜੀ। 200 ਵਿਘੇ ਉਹ ਜ਼ਮੀਨ ਵਾਹੁੰਦਾ ਹੁੰਦਾ ਸੀਗਾ ਜੀ। ਹਾਂਜੀ ਸੋ ਜਾਣਿਓ ਮਿਨ ਕਰ ਤਿਸ ਕਾਲਾ, ਤੇ ਉਹਦੇ ਬੰਦੇ ਉਹ ਵਾਹਿਗੁਰੂ ਪਟਵਾਰੀ ਦੇ ਬੰਦੇ ਉਹਦੀ ਜ਼ਮੀਨ ਦੀ ਮਿਣਤੀ ਕਰਨ ਦੇ ਜੀ। ਹਾਂਜੀ ਲਿਖਣ ਲੱਗੇ ਤਬ ਜਾਟ ਸਰੀਕਾ, ਹਾਂਜੀ ਬੋਲਿਓ ਇਹ ਨਾ ਮਿਨੀ ਛਿੱਤ ਠੀਕਾ, ਤੇ ਗੱਜ ਕੇ ਆਖੋ ਵਾਹਿਗੁਰੂ। ਹੁਣ 200 ਵਿਘੇ ਹੈਗੇ ਜੀ, ਤੇ 200 ਵਿਘਿਆਂ ਦਾ ਓਨਾ ਟੈਕਸ ਵੀ ਉਹਨੂੰ ਤਾਰਨਾ ਪੈਣਾ ਹੈਗਾ ਜੀ। ਹਾਂਜੀ ਉਹ ਗੁਰੂ ਸਾਹਿਬ ਨੇ ਕਿਤੇ ਇਹੋ ਜਿਹੀ ਮਿਹਰ ਕਰ ਦਿੱਤੀ ਜੀ, ਉਹ ਜ਼ਮੀਨ ਤੇ ਸਹੀ ਮਾਪਣ ਪਰ 200 ਕਿੱਲੇ ਪੂਰੇ ਨਾ ਹੋਣ ਜੀ। ਜ਼ਮੀਨ ਓਨੀ ਜੀ ਵਾਹਿਗੁਰੂ ਵਿਘੇ ਜੀ, ਜ਼ਮੀਨ ਓਨੀ ਹੈ ਪਰ ਉਹ ਪੂਰੀ ਨਾ, ਮਤਲਬ ਕਿ ਥੋੜੀ ਲਿਖਣ ਜੀ, ਭਾਵ ਉਹਨੂੰ ਟੈਕਸ ਘੱਟ, ਉਹਦੇ ਵੱਲ ਟੈਕਸ ਘੱਟ ਬਣ ਗਿਆ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਆਹ ਗੁਰੂ ਸਾਹਿਬ ਨੇ ਉਹਦੇ ਤੇ ਮਿਹਰ ਕਰਤੀ ਜੀ, ਫਿਰ ਵੀ ਉਹਨੇ ਗੁਰੂ ਸਾਹਿਬ ਨੂੰ ਘਰ ਸੱਦਣਾ ਸੀ ਤੇ ਭਲਾ ਤੇ ਕਰਨਾ ਸੀ ਨਾ ਜੀ, ਮਾਮਲਾ ਉਹਨੂੰ ਘੱਟ ਦੇਣਾ ਪੈਣਾ ਸੀ ਜੀ। ਉਹ ਹੁਣ ਖਲੋਤਾ ਜੀ ਵੇਖਣ ਦਿਆ ਤੇ ਉਹ ਨੋਟ ਘੱਟ ਕਰਨ ਦੇ ਜੀ, ਜ਼ਮੀਨ ਜੀ 200 ਵਿਘੇ ਨੀ ਲਿਖਣ ਦੇ, ਜੇ 200 ਵਿਘੇ ਲਿਖਦੇ ਤਾਂ ਉਹਨੂੰ ਬਹੁਤ ਮਾਮਲਾ ਦੇਣਾ ਪੈਣਾ ਸੀਗਾ ਜੀ। ਹਾਂਜੀ ਤੇ ਜਿਹੜੇ ਹੋਰ ਲਾਗੇ ਈਰ ਖਾਲੂ ਬੰਦੇ ਸੀ ਨਾ ਜੀ, ਉਹ ਕਹਿਣ ਲੱਗੇ ਵੀ ਇਹ ਤੇ ਪਟਵਾਰੀ ਸਾਹਿਬ ਤੁਹਾਡੇ ਬੰਦੇ ਠੀਕ ਨੀ ਮਿਣਤੀ ਕਰਨ ਦੇ, ਸਿੱਖ ਦੀ ਜ਼ਮੀਨ ਜ਼ਿਆਦਾ ਹੈ ਇਹ ਤੇ ਘੱਟ ਜ਼ਮੀਨ ਲਿਖਣ ਦੇ ਨੇ, ਹੈ ਇਸ ਹਿਸਾਬ ਨਾਲ ਮਾਮਲਾ ਘੱਟ ਦੇਣਾ ਪਏਗਾ ਉਹਨੂੰ। ਹਾਂਜੀ ਉਤੋਂ ਖੇਤ 200 ਇਹ ਸਦਾ, ਇਹ ਸਦਾ ਹੀ 200 ਵਿਘੇ ਜ਼ਮੀਨ ਵਾਹੁੰਦਾ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹ ਨਾਲ ਦੇ ਬੰਦਿਆਂ ਨੂੰ ਤੇ ਪਤਾ ਹੀ ਹੁੰਦਾ ਜੀ, ਇਹ ਸਦਾ 200 ਵਿਘੇ ਜ਼ਮੀਨ ਵਾਹੁੰਦਾ। ਹਾਂਜੀ ਕਰਤ ਰਹੇ ਕਣਕੋ ਜਦ ਕਦਾ, ਅਸੀਂ ਬਹੁਤ ਸਮੇਂ ਤੇ ਵੇਖਣੇ ਆ ਤੇ ਤੁਸੀਂ ਵੀ ਮਿਣਤੀ ਜਿਹੜੀ ਹੈ ਉਹ 200 ਵਿਘੇ ਕਰਦੇ ਰਹੇ ਜੇ। ਹਾਂਜੀ ਅਬ ਕਿਮ ਕਮੀ ਉਤਾਰਨ ਕਰਿਓ, ਅੱਜ ਦੀ ਜ਼ਮੀਨ ਜਿਹੜੀ ਹੈ ਉਹ ਘੱਟ ਤੁਸੀਂ ਲੈਂਦੇ ਹੋ ਤੇ ਜ਼ਮੀਨ ਓਨੀ ਹੈ। ਕੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਹੁਣ ਵੇਖੋ ਨਾ ਜੀ ਇਹ ਬੜੀ ਵੱਡੀ ਗੱਲ ਹੈ ਜੀ, ਜ਼ਮੀਨ ਓਨੀ ਹੈ ਪਰ ਲਿਖਣ ਤੁਸੀਂ ਘੱਟ ਦਏ ਹੋ, ਕੀ ਕਾਰਨ ਹੈ? ਇਹਨੂੰ ਫਿਰ ਟੈਕਸ ਘੱਟ ਦੇਣਾ ਪਏਗਾ। ਹਾਂਜੀ ਇਸ ਛਿੱਤ ਕੋ ਨਿਤ ਹਾਲਾ ਭਰਿਓ, ਇਹ ਸਦਾ ਹੀ 200 ਵਿਘੇ ਜ਼ਮੀਨ ਦਾ ਹਾਲਾ ਭਰਦਾ ਰਿਹਾ, ਮਾਮਲਾ ਜਿਹੜਾ 200 ਵਿਘੇ ਜ਼ਮੀਨ ਦਾ ਦਿੰਦਾ ਰਿਹਾ, ਅਸੀਂ ਵੀ ਵੇਖਦੇ ਰਹੇ ਤੇ ਤੁਸੀਂ ਲੈਂਦੇ ਰਹੇ ਹੋ ਮਾਮਲਾ, ਲਾਗੋਂ ਈਰ ਖਾਲੂ ਕਹਿਣ ਦੇ ਜੀ। ਹਾਂਜੀ ਮਿਨਨ ਹਾਰ ਕੋ ਕਾਛੂ ਕਹਿਓ, ਹਾਂਜੀ ਇਹ ਕਿਆ ਕਰਿਓ ਦਰਬ ਲੈ ਲਹਿਜੋ, ਤੇ ਜਿਹੜੇ ਬੰਦੇ ਮਿਣ ਰਹੇ ਸੀ ਨਾ ਜੀ ਜ਼ਮੀਨ, ਪਟਵਾਰੀ ਉਹਨਾਂ ਨੂੰ ਦਬਕਾ ਮਾਰਨ ਲੱਗਾ ਜੀ, ਕਹਿਣ ਲੱਗਾ ਤੁਸੀਂ ਇਸ ਸਿੱਖ ਕੋ ਪੈਸੇ ਤਾਂ ਨੀ ਲਏ, ਕਹਿਣ ਲੱਗਾ ਜਿਹੜਾ ਇਹਦੇ ਵੱਲੋਂ ਟੈਕਸ ਇਹਦਾ ਘੱਟ ਬਣਾ ਰਹੇ ਹੋ, ਮਾਮਲਾ ਘੱਟ ਬਣਾ ਰਹੇ ਹੋ, ਤੁਸੀਂ ਇਹਦੇ ਕੋਲੋਂ ਪੈਸੇ ਲਏ ਲੱਗਦੇ ਨੇ, ਥੋੜਾ ਜਿਹਾ ਧਿਆਨ ਦਿਓਗੇ ਨਾ ਜੀ ਫਿਰ ਸਾਰੀ ਕਥਾ ਸਮਝਾਉਣੀ ਜੀ ਹੈ ਜੀ। ਹਾਂਜੀ ਅਰਧ ਮਾਮਲਾ ਦਿਓ ਬੇਗਾਰ, ਤੁਸੀਂ ਤੇ ਅੱਧਾ ਅੱਧਾ ਕੰਮ ਕਰਨ ਦੇ ਚ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਭਾਵ ਜ਼ਮੀਨ ਵਾਹੀ ਇਹਨੇ 200, ਨਾਲ ਦੇ ਕਹਿੰਦੇ 200 ਆ ਤੇ ਤੁਸੀਂ ਮਿਣਤੀ ਚ 100 ਲਿਖਣ ਦੇ ਹੋ, ਵੇਖ ਲੋ ਅੱਧੋ ਅੱਧ ਫਰਕ ਪੈ ਗਿਆ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਹੁਣ ਬਚਨ ਵੀ ਤੇ ਅੱਧਾ ਮੰਨਿਆ ਨਾ ਜੀ ਉਹਨੇ ਜੀ, ਹੋ ਸਕਦਾ ਜੇ ਪੂਰਾ ਬਚਨ ਮੰਨਦਾ ਜਾਂਦਾ ਹੀ ਨਾ ਤੇ ਸਾਰਾ ਕੁਝ ਹੀ ਮਾਫ ਹੋ ਜਾਂਦਾ ਜੀ, ਉਹ 100 ਵੀ
ਜਿਹੜਾ 100 ਲਿਖਣ ਦੇ ਇਹ ਵੀ ਨਾ ਕਿਸੇ ਲੇਖੇ ਚ ਪੈਂਦਾ ਜੀ। ਹਾਂਜੀ ਉਹ ਕਹਿਣ ਲੱਗਾ ਤੁਸੀਂ ਤੇ ਅੱਧ ਲਿਖਣ ਦੇ ਹੋ, ਤੁਸੀਂ ਪੈਸੇ ਤਾਂ ਨਹੀਂ ਲਏ ਕਿਤੇ ਇਹਦੇ ਕੋਲੋਂ, ਰਿਸ਼ਵਤ ਤਾਂ ਨਹੀਂ ਲਈ? ਹਾਂਜੀ ਭਰ ਲੈ ਹੈ ਤੁਝ ਕੋ ਬਹੁ ਮਾਰ। ਤੇ ਵੇਖ ਲੋ ਜੇ ਟੈਕਸ ਪਿਆ ਘੱਟ ਤੇ ਮਿਲਣ ਵਾਲੇ ਉਹ ਤੁਹਾਡੇ ਕੋਲੋਂ ਭਰਾਂਗਾ ਮੈਂ, ਕਹਿਣ ਲੱਗਾ ਪਟਵਾਰੀ ਨੇ ਉਹਨਾਂ ਬੰਦਿਆਂ ਨੂੰ ਦਬਕਾ ਮਾਰਿਆ ਜੀ, ਤੁਹਾਡੇ ਕੋਲੋਂ ਭਰਾਂਗਾ ਮੈਂ। ਹਾਂਜੀ ਸੁਣ ਕੇ ਕਹਿਓ ਹਿਰਦੈ ਡਰ ਕੀਨ। ਤੇ ਉਹ ਬੰਦੇ ਡਰ ਗਏ ਜੀ, ਮਿਲਣ ਵਾਲੇ ਗਰੀਬ ਬੰਦੇ ਸੀਗੇ, ਜਦੋਂ ਉਹਨਾਂ ਨੂੰ ਪਿਆ ਨਾ ਉੱਤੋਂ ਪਟਵਾਰੀ ਦਾ ਦਬਕਾ, ਈਰਖਾਲੂ ਵਾਲੇ ਬੰਦਿਆਂ ਨੇ ਦਬਕਾ ਪਵਾ ਦਿੱਤਾ ਜੀ। ਹਾਂਜੀ ਉੱਤੋਂ ਪਿਆ ਦਬਕਾ ਤੇ ਉਹ ਮਿਲਣ ਵਾਲੇ ਬੰਦੇ ਹੱਥ ਜੋੜ ਕੇ ਪਟਵਾਰੀ ਨੂੰ ਕਹਿਣ ਲੱਗੇ, ਹਾਂਜੀ ਮੈਂ ਅਵਨੀ ਆਛੈ ਮਿਨ ਲੀਨ। ਉਹ ਕਹਿਣ ਲੱਗੇ ਪਟਵਾਰੀ ਜੀ ਅਸੀਂ ਜ਼ਮੀਨ ਚੰਗੀ ਤਰ੍ਹਾਂ ਮਿਲੀ ਹੈ ਤੇ ਜ਼ਮੀਨ 100 ਵਿਘੇ ਹੀ ਬਣਦਾ ਜੀ। ਅੱਜ ਕਿਹਾ ਕੋ ਵਾਹਿਗੁਰੂ ਵਾਹਿਗੁਰੂ। ਉਹ ਖਲੋਤਾ ਵੇਖਣ ਦਿਆ ਵੀ ਇਸ ਹਿਸਾਬ ਨਾਲ ਤੇ ਮੇਰੀ ਤਰੱਕੀ ਹੋ ਰਹੀ ਹੈ ਜੀ, ਹੈ ਜਿੰਨੀ ਜ਼ਮੀਨ ਘੱਟ ਲਿਖਣਗੇ ਓਨਾ ਮੈਨੂੰ ਟੈਕਸ ਘੱਟ ਦੇਣਾ ਪੈਣਾ ਜੀ। ਹਾਂਜੀ ਮਾਮਲਾ ਘੱਟ ਦੇਣਾ ਪਏਗਾ। ਇਹ ਮਾਮਲਾ ਵੀ ਧੱਕੇਸ਼ਾਹੀ ਹੁੰਦੀ ਸੀ ਉਦੋਂ ਜੀ, ਕੋਈ ਹੱਕ ਨਹੀਂ ਹੁੰਦਾ ਜੀ ਇਹਨਾਂ ਦਾ, ਧੱਕੇਸ਼ਾਹੀ ਹੁੰਦੀ ਸੀ ਸਰਕਾਰ ਦੀ ਜੀ। ਉਹ ਚੁੱਪ ਰਿਹਾ ਜੀ, ਉਹਨੂੰ ਗੁਰੂ ਸਾਹਿਬ ਦਾ ਬਚਨ ਚੇਤਾ ਆ ਗਿਆ ਵੀ ਤੂੰ ਬੋਲਣਾ ਨਹੀਂ ਹੈ ਉੱਥੇ ਜਾ ਕੇ ਜੀ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਜੇ ਉਹ ਆਪ ਬੋਲ ਦਿੰਦਾ ਨਾ ਵੀ ਮੈਂ ਤੇ 200 ਵਾਹੀ ਹੈ ਤੇ ਫਿਰ 200 ਦਾ ਹੀ ਮਾਮਲਾ ਤਾਰਨਾ ਪੈਣਾ ਸੀਗਾ ਜੀ। ਉਹ ਵੇਖ ਲਓ ਗੁਰੂ ਸਾਹਿਬ ਨੇ ਸਾਰਾ ਪਹਿਲਾਂ ਹੀ ਸਿਖਾ ਕੇ ਭੇਜਿਆ ਵੀ ਬੋਲੀ ਨਾ ਉੱਥੇ ਜਾ ਕੇ ਤੂੰ, ਹੈਂ ਤੂੰ ਬੋਲੀ ਨਾ ਜਾ ਕੇ ਤੇ ਤੇਰਾ ਕੰਮ ਬਣ ਜਾਏਗਾ ਜੀ, ਕੰਮ ਤੇਰਾ ਬਣ ਜਾਏਗਾ। ਤੇ ਉਹ ਚੁੱਪ ਕਰਕੇ ਖਲੋਤਾ ਜੀ, ਗੁਰੂ ਜੀ ਦਾ ਬਚਨ ਚੇਤਾ ਆਉਂਦਿਆ ਤੇ ਈਰਖਾਲੂ ਲਾਗੋਂ ਬੋਲਣ ਦੇ ਜੀ। ਉਹ ਕਹਿੰਦੇ ਇਹਨੂੰ 200 ਦਾ ਟੈਕਸ ਪਏਗਾ। ਮਿਲਣ ਵਾਲੇ ਕਹਿੰਦੇ ਜ਼ਮੀਨ ਓਨੀ ਹੈ, ਅਸੀਂ ਬੜੇ ਧਿਆਨ ਨਾਲ ਮਿਲੀ ਹੈ ਤੇ ਜ਼ਮੀਨ 100 ਵਿਘਾ ਬਣ ਦਈ ਹੈ। ਹੁਣ ਉਹ ਕਿਹੜੀ ਤਾਕਤ ਸੀ, ਜ਼ਮੀਨ ਵੀ ਪੂਰੀ ਹੈ, ਫਸਲ ਵੀ ਪੂਰੀ ਹੈ, ਮਿਲਣ ਵਾਲੇ ਵੀ ਧਿਆਨ ਨਾਲ ਮਿਲ ਰਹੇ ਨੇ, ਪਰ ਜ਼ਮੀਨ 200 ਦੀ 100 ਬਣਨ ਦਈ ਹੈ ਜੀ। ਉਹ ਕਿਹੜੀ ਤਾਕਤ ਹੈ ਜੀ? ਉਹ ਚੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਜੀ। ਹਾਂਜੀ ਕਰਹੋ ਬਿਲੋਕਨ ਪੁੰਨ ਮੈਂ ਮੈਨੂੰ। ਉਹ ਕਹਿਣ ਲੱਗਾ ਤੁਸੀਂ ਮਾਮਲਾ ਮੇਰੇ ਸਿਰ ਨਾ ਪਾ ਦਿਓ, ਮੈਂ ਦੁਬਾਰਾ ਮਿਣ ਦਿੰਦਾ, ਕਹਿਣ ਲੱਗਾ ਦੁਬਾਰਾ ਮਿਣ ਦਿੰਦਾ। ਹਾਂਜੀ ਚੌਕਸ ਹੋਏ ਭਲੀ ਬਿਦ ਗਿਨੋ, ਮੈਂ ਹੁਣੇ ਸਾਵਧਾਨ ਹੋ ਕੇ ਦੁਬਾਰਾ ਮਿਣਦਾ। ਚਲੋ ਵਿਘਿਆਂ ਦਾ ਫਰਕ ਪਏ, 2-4 ਵਿਘਿਆਂ ਦਾ ਫਰਕ ਪੈ ਜੇ, ਸਿੱਧਾ ਹੀ ਅੱਧ ਫਰਕ ਪੈ ਗਿਆ ਜੀ, 200 ਵਿਘਾ ਤੇ 100 ਦਾ ਫਰਕ ਪੈ ਗਿਆ, ਮੈਂ ਦੁਬਾਰਾ ਮਿਣ ਦੇਣਾ, ਕਹਿਣ ਲੱਗਾ। ਹਾਂਜੀ ਬਹੁਰ ਜੇਵਰੀ ਲਾਗੇ ਪਾਵਨ, ਫਿਰ ਉਹ ਜਬੀਰ ਪਾਉਣ ਲੱਗੇ ਜੀ। ਉਸ ਸਮੇਂ ਜਿਹੜਾ ਖੇਤਾਂ ਦੀ ਮਿਣਤੀ ਦਾ ਪਿਆਨਾ ਹੁੰਦਾ ਸੀਗਾ ਜੀ, ਜਬੀਰ ਪਾਈ ਜੀ ਉਹਨਾਂ ਨੇ। ਹਾਂਜੀ ਅਪਰ ਕਰਿਓ ਨਰ ਏਕ ਮਿਲਾਵਨ, ਇੱਕ ਬੰਦਾ ਪਟਵਾਰੀ ਨੇ ਹੋਰ ਸਿਰ ਤੇ ਖੜਾ ਕੀਤਾ ਵੀ ਦੁਬਾਰਾ ਮਿਣੋ ਸਾਰੇ, ਬੜਾ ਵੱਡਾ ਟੈਕਸ ਦਾ ਫਰਕ ਪਏਗਾ, ਸਾਨੂੰ ਘਾਟਾ ਪਏਗਾ ਤੇ ਉਹਨੂੰ ਵਾਧਾ ਹੋ ਜਾਣਾ ਜੀ। ਹੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਗੁਰਮੁਖੋ ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ, ਵੱਧਦਾ ਉਹ ਜਿਹਨੂੰ ਰੱਬ ਵਧਾ ਦੇ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਪਿੱਛੋਂ ਸਿੱਖ ਨੂੰ ਵਧਾ ਦਿੱਤਾ ਜੀ, ਵਧਾ ਦਿੱਤਾ। ਹੁਣ ਈਰਖਾਲੂ ਘਟਾਉਂਦੇ ਤੋਂ ਘਟਣ ਨਹੀਂ ਦਿਆ ਜੀ। ਹਾਂਜੀ ਉਹ ਧਿਆਨ ਨਾ ਸੁਣਿਓ ਜੀ। ਹਾਂਜੀ ਸਨੇ ਸਨੇ ਨੀਕੇ ਪੁੰਨ ਮਿਨੀ, ਪਟਵਾਰੀ ਨੇ ਇੱਕ ਬੰਦਾ ਹੋਰ ਖੜਾ ਕੀਤਾ ਵੀ ਧਿਆਨ ਨਾ ਮਿਣੋ, ਹੌਲੀ ਹੌਲੀ ਬੜੇ ਧਿਆਨ ਨਾਲ ਦੁਬਾਰਾ ਜ਼ਮੀਨ ਦੀ ਮਿਣਤੀ ਕੀਤੀ ਜੀ ਉਹਨਾਂ ਨੇ। ਹਾਂਜੀ ਉੱਚੇ ਕਹਿ ਕਹਿ ਗਿਣਤੀ ਗਿਣੀ, ਉੱਚੀ ਬੋਲ ਬੋਲ ਕੇ ਗਿਣਤੀ ਗਿਣਨ ਦੇ ਜੀ, ਉੱਚੀ ਬੋਲ ਬੋਲ ਕੇ। ਹਾਂਜੀ ਸੋ ਸਿੱਖ ਖਰੋ ਲੋਕ ਸਮੁਦਾਏ, ਉਹ ਸਿੱਖ ਚੁੱਪ ਕਰਕੇ ਖਲੋਤਾ ਜੀ, ਉਹ ਮਾਨੋ ਗੁਰੂ ਸਾਹਿਬ ਦਾ ਬਚਨ ਉਹਦੇ ਕੰਨਾਂ ਵਿੱਚ ਵੀ ਤੂੰ ਨਹੀਂ ਬੋਲਣਾ ਜੀ, ਗੱਦ ਕੇ ਆਖੋ ਵਾਹਿਗੁਰੂ ਵਾਹਿਗੁਰੂ। ਜੇ ਉਹ ਬੋਲ ਪੈਂਦਾ ਨਾ ਜੀ ਵੀ ਮੇਰੀ ਜ਼ਮੀਨ 200 ਵਿਘੇ ਹੈ, ਜ਼ਮੀਨ ਤੇ ਓਨੀ ਹੈ, ਮਿਣਤੀ ਵਿੱਚ ਹੀ ਗੁਰੂ ਸਾਹਿਬ ਕੋਈ ਕਿਰਪਾ ਕਰਨ ਦਾ ਹੈ ਜੀ, ਮਿਣਤੀ ਵਿੱਚ ਜੇ ਉਹ ਬੋਲ ਪੈਂਦਾ ਤੁਹਾਨੂੰ ਡਬਲ ਹਰਜਾਨਾ ਭਰਨਾ ਪੈਣਾ ਹੈਗਾ ਜੀ। ਹਾਂਜੀ ਡਬਲ ਮਾਮਲਾ ਦੇਣਾ ਪੈਣਾ ਹੈਗਾ। ਉਹ ਚੁੱਪ ਕਰਕੇ ਖਲੋਤਾ ਜੀ। ਹਾਂਜੀ ਸੋ ਉਤਰੀ ਪੁੰਨ ਸੁਣ ਬਿਸਮਾਏ, ਹੈ ਉਹ ਵੀ ਹੈਰਾਨ ਜੀ
ਵੀ ਹੈ ਮੇਰੀ ਜ਼ਮੀਨ ਅੱਧੋ ਅੱਧ ਦਾ ਫਰਕ ਪੈ ਰਿਹਾ, ਮੈਨੂੰ ਟੈਕਸ ਘੱਟ ਦੇਣਾ ਪੈਣਾ, ਮਾਮਲਾ ਘੱਟ ਦੇਣਾ ਪੈਣਾ। ਹਾਂਜੀ, ਕਹਾ ਭਇਓ ਇਹ ਜਾਏ ਨਾ ਜਾਨੀ। ਇਹ ਕੀ ਹੋਣ ਦਿਆ, ਜ਼ਮੀਨ ਪੂਰੀ ਹੈ, ਮਿਣਤੀ ਚ ਫਰਕ ਪੈ ਰਿਹਾ, ਇਹ ਕੀ ਬਣਨ ਦਿਆ, ਸਮਝ ਨਹੀਂ ਆ ਰਹੀ ਜੀ। ਹਾਂਜੀ, ਮਿਨ ਨਹਾਰ ਕੋ ਖੋਟ ਪਛਾਨੀ, ਤੇ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹ ਵੀ ਕਹਿਣ ਲੱਗਾ ਵੀ ਮਿਣਨ ਵਾਲਿਆਂ ਕੋ ਗਲਤੀ ਹੋ ਗਈ ਹੈ, ਹੈ ਇੱਕ ਵਾਰੀ ਤੋਂ ਬੋਲਣ ਲੱਗਾ ਜੀ। ਹਾਂਜੀ, ਬਰਖ ਅਨੇਕ ਮਿਨਤ ਇਸ ਰਹੇ, ਹੱਦ ਹੋ ਗਈ, ਕਈ ਸਾਲਾਂ ਤੋਂ ਇਹੋ ਹੀ ਬੰਦੇ ਆਉਂਦੇ ਤੇ ਇਹੋ ਹੀ ਮਿਣਤੀ ਕਰਨ ਦੇ ਜੀ ਜ਼ਮੀਨ ਦੀ, ਕਈ ਸਾਲਾਂ ਤੋਂ ਇਹੋ ਬੰਦੇ ਆ ਰਹੇ, ਇਹੋ ਹੀ ਮਿਣਤੀ ਕਰਦੇ ਤੇ ਹਰ ਵਾਰ 200 ਵੀਘਾ ਕਹਿੰਦੇ ਸੀਗੇ ਜੀ, ਤੇ ਮੈਨੂੰ 200 ਦਾ ਹਰਜਾਨਾ ਦੇਣਾ ਪਊ, ਵਾਹਿਗੁਰੂ ਮਾਮਲਾ ਦੇਣਾ ਪੈਂਦਾ। ਹਾਂਜੀ, 200 ਹੋਤ ਕਮੀ ਨਹਿ ਲਹੇ, ਕਦੀ ਅੱਜ ਤੱਕ ਇਹਨਾਂ ਬੰਦਿਆਂ ਨੇ ਇੱਕ ਵਿਘੇ ਦੀ ਵੀ ਕੋਈ ਕਮੀ ਨਹੀਂ ਪਾਈ, ਪੂਰਾ 200 ਕਹਿੰਦੇ ਹੁੰਦੇ ਸੀਗੇ ਜੀ। ਤੇ ਗੁਰੂ ਵੇਖੋ ਕਹਿਣ ਲੱਗਾ ਕੈਸੀ ਗੱਲ ਹੈ, ਸਿੱਧਾ ਅੱਧੀ ਜ਼ਮੀਨ ਦਾ ਫਰਕ ਪੈ ਰਿਹਾ ਜੀ, ਭਾਵ ਅੱਧੇ ਮਾਮਲੇ ਦਾ ਫਰਕ ਪੈ ਗਿਆ ਜੀ। ਹਾਂਜੀ, ਸਿੱਖ ਵੀ ਖਰਿਓ ਹਿਰਦੇ ਬਿਸਮਾਨਿਓ, ਉਹ ਹੈਰਾਨ ਹੋਣ ਦਿਆ ਜੀ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਇੱਕ ਵਾਰੀ ਤੇ ਉਹ ਮੁਖੋਂ ਬੋਲਣ ਲੱਗਾ ਜੀ ਵੀ ਭਾਈ ਧਿਆਨ ਨਾਲ ਮਿਣਤੀ ਕਰੋ, ਹੈ ਪਰ ਬੋਲਣ ਲੱਗਾ ਤਾਂ ਉਹਦੇ ਕੰਨ ਵਿੱਚ ਆ ਕੇ ਕਿਸੇ ਨੇ ਆਵਾਜ਼ ਦਿੱਤੀ ਵੀ ਚੁੱਪ ਰਹੀ ਜੀ, ਉਹਦੇ ਕੰਨ ਚ ਕੋਈ ਆ ਕੇ ਬੋਲ ਗਿਆ ਵੀ ਚੁੱਪ ਰਹੀ ਜੀ, ਹੈ ਉਹ ਪਿੱਛੇ ਗੁਰੂ ਸਾਹਿਬ ਦੀ ਤਾਕਤ ਵਰਤਣ ਦੀ ਹੀ ਸਾਰੀ ਜੀ, ਚੁੱਪ ਰਹੀ। ਤੇ ਜਦੋਂ ਉਹਨੇ ਉਹ ਆਵਾਜ਼ ਸੁਣੀ ਆਪਣੇ ਕੰਨ ਵਾਲੀ ਜੀ, ਹਾਂਜੀ, ਤੂਛਨ ਠਾਨੇ ਕਛ ਨਾ ਬਖਾਨੇ, ਉਹ ਬੋਲਦਾ ਬੋਲਦਾ ਫਿਰ ਚੁੱਪ ਹੋ ਗਿਆ ਜੀ, ਫਿਰ ਚੁੱਪ ਹੋ ਗਿਆ ਤੇ ਉਹ ਮਿਣਤੀ ਗਿਣਤੀ ਕਰਨ ਦੇ ਪੂਰੀ ਜੀ। ਹਾਂਜੀ, ਭਇਓ ਨਰਨ ਮਹਿ ਧੀਰਗ ਝਗਰੋ, ਹਾਂਜੀ, ਮਿਨ ਗਿਨ ਠਾਨਤ ਨਿਰਨੈ ਸਗਰੋ, ਹੱਥ ਜੋੜੋ ਸਾਰੇ, ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਨਾਮ ਗੱਜ ਕੇ ਲਿਆ ਕਰੋ, ਬੜਾ ਕੁਝ ਮਿਲਦਾ ਜੀ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਹੁਣ ਉਹ ਈਰਖਾਲੂ ਜਿਹੜੇ ਬੰਦੇ ਸੀ ਉਹ ਤੇ ਮਿਣਤੀ ਕਰਨ ਵਾਲਿਆਂ ਨਾਲ ਲੜਾਈ ਕਰਨ ਲੱਗ ਪਏ ਜੀ, ਲੜਾਈ ਕਰਨ ਲੱਗ ਪਏ ਵੀ ਤੁਸੀਂ ਗਲਤੀ ਮਿਣਤ ਕਰ ਗਲਤ ਮਿਣਤੀ ਕਰਨ ਦੇ ਹੋ, ਇਹਦਾ 200 ਬਣਦਾ, ਇਹਨੇ 200 ਦਾ ਟੈਕਸ ਦੇਣਾ ਜੀ, 200 ਦਾ ਮਾਮਲਾ ਦੇਣਾ। ਦੁਬਾਰਾ ਪੰਕਤੀ ਪੜੋ, ਭਇਓ ਨਰਨ ਮਹਿ, ਭਇਓ ਨਰਨ ਮਹਿ ਧੀਰਗ ਝਗਰੋ, ਉਹ ਤੇ ਲੜਨ ਲੱਗ ਪਏ ਜੀ ਸਾਰੇ ਵੀ ਤੁਸੀਂ ਉਹਦਾ ਪੱਖ ਲੈ ਰਹੇ ਹੋ। ਤੇ ਗੁਰਮੁਖੋ ਪੱਖ ਮਿਣਤੀ ਵਾਲੇ ਨਹੀਂ ਸੀ ਲੈ ਰਹੇ ਜੀ, ਉਹਦਾ ਪੱਖ ਗੁਰੂ ਸਾਹਿਬ ਲੈ ਰਹੇ ਸੀਗੇ ਜੀ। ਜਿਸ ਦਾ ਅੰਗ ਕਰੇ ਮੇਰਾ ਪਿਆਰਾ, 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 ਅੰਗ ਕਰੇ ਮੇਰਾ ਪਿਆਰਾ, ਜਿਸ ਦਾ ਅੰਗ ਕਰੇ ਮੇਰਾ ਪਿਆਰਾ। ਅੰਗ ਪਤਾ ਕੀ ਹੁੰਦਾ ਜੀ? ਪੱਖ ਜੀ। ਹਾਂਜੀ, ਜਿਹਦਾ ਪੱਖ ਮੇਰਾ ਪਿਆਰਾ ਵਾਹਿਗੁਰੂ ਕਰ ਰਿਹਾ ਹੋਵੇ ਜੀ। ਹਾਂਜੀ, ਜਿਸ ਦਾ ਅੰਗ ਕਰੇ ਮੇਰਾ ਪਿਆਰਾ, ਜਿਸ ਦਾ ਅੰਗ ਕਰੇ ਮੇਰਾ ਪਿਆਰਾ, ਪੂਰੀ ਪੂਰੀ ਭਾਵਨਾ ਨਾਲ ਨੇਤਰ ਬੰਦ ਕਰਕੇ ਨਾ ਸਮਝ ਲਓ, ਜਿਹਦਾ ਪੱਖ ਗੁਰੂ ਸਾਹਿਬ ਲੈ ਲੈਣ ਜੀ, ਜਿਹਦੇ ਤੇ ਗੁਰੂ ਸਾਹਿਬ ਮਿਹਰ ਕਰ ਦੇਣ ਜੀ, ਕਰੋ ਨੇਤਰ ਬੰਦ ਤੇ ਪਿਆਰੇ ਨੂੰ ਜਿਹਨੂੰ ਪਿਆਰਾ ਕਹਿਣਾ ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅੱਗੇ ਲਿਆਉਣਾ ਜੀ। ਜਿਸ ਦਾ ਅੰਗ ਕਰੇ ਮੇਰਾ ਪਿਆਰਾ, ਜਿਸ ਦਾ ਅੰਗ ਕਰੇ ਮੇਰਾ ਪਿਆਰਾ, ਜਿਹਦਾ ਮੇਰਾ ਪਿਆਰਾ ਗੁਰੂ ਤੇਗ ਬਹਾਦਰ ਸਾਹਿਬ ਅੰਗ ਕਰੇ ਪੱਖ ਲਵੇ, ਸੋ ਮੁਕਤਾ ਸਾਗਰ ਸੰਸਾਰਾ, ਸੋ ਮੁਕਤਾ ਸਾਗਰ ਸੰਸਾਰਾ, ਮੁਕਤਾ ਸਾਗਰ ਸੰਸਾਰਾ, ਸੋ ਮੁਕਤਾ ਸਾਗਰ ਸੰਸਾਰਾ। ਬਸ ਉਹ ਤੇ ਮੁਕਤੀ ਆ ਜੀ, ਜਿਹਦਾ ਪੱਖ ਲੈ ਲੈਣ ਭਾਵ ਜਿਹਦੇ ਤੇ ਉਹ ਮਿਹਰ ਕਰ ਦੇਣ ਜੀ।
हाँ जी, सत करे जिन गुरु पछाता सो काहे को डरदा जियो। महाराज दसन दे जी, जिदे ते गुरु साहब दी मेहर हो जे करम मिला नाही ठाक रहाइया। वो ईरखा नू लड़न लग पे। वो कहिंदे नहीं इन्हें 200 बिघियां दा मामला देना। मिणती करन वाले कहिंदे नहीं इन्हें 100 बिघियां दा मामला देना जी। हाँ जी, मिन गिन ठानत निरनय सगरो, ते मिन गिन ठानत निरनय सगरो। दो बार तीन बार मिणती की जी, जमीन ओनी है 200 बिघे जी, पर उन्होंने 100 भी खादा ही है जी। गज के आखो वाहेगुरु। जमीन 200 बिघे है, उन्होंने 100 भी खादा ही। तीजी हरी मिणती की जी, फिर निर्णय हो गया जी। हाँ जी, बंदेओ संदेह सबन के रिदे, हाँ जी, मिनन लगेओ काछू पुन तदे। ते फिर की नाम शंका शंकालुआ दी गई ना जी। ओना फिर आख्या, फिर मिणती की चौथी बारी जी। फिर जमीन 200 बिघे मिणदे आ, पर मिणती 100 हुंदी है जी। अद्धो अद्ध फर्क, पता अद्धो अद्ध क्यों पैंदे आ जी? ओने गुरु साहब दा अद्धा ही बचन मन्निया जी। जे पूरा मनदा ते पूरा ही पै जाना ही फर्क जी। गज के आखो वाहेगुरु। जिन्ना क बचन मनना ओना क सुख मिल जाना जी। हां जी, जाट सरीक संग गन होए, हां जी, गिनहे जेवरी को सब कोए। ते अखीर ओ जेडे ईर खालू बंदे सी, ओ आप मिणती करन लग पे जी खेतां दी दी। तुरदे फिरदे 200 बिघे बेची है, पर मिणती करन ते 100 होवे जी। है ओ जेडे ईर खालू ना जी, ओ भी 100-200 च तुरे फिरदे जी। मिणती करन ते 100 बिघे जी, ओ भी चुप हो गए जी। हां जी, अत चौकस होए खेत मझारा, बड़े हैरान होए भी है 200, ते मिणती ओना भी कीती, ते मिणती अहीं भी कीती, ते मिणती 100 बन दई है। हां जी, नीके मिनत भए तब सारा, बड़े चंगी तरह दो दो बार ओना मिणती कीती जी सारियां ने। हां जी, दो सह कहत सो झूठे परे, ते गज के आखो धन गुरु तेग बहादुर साहिब जी। गुरु का सिख चुप करके वेखी जाए जी, भी लाभ ते मेरा ही हो रहा ना जी, फायदा ते मैनू ही होंदे आ जी। ते ओ 200 कहण वाले जेडे सीगे, ओ झूठे पै गए जी। हां जी, सह बीगे को कण तब भरे, ते ओने गुरु के सिख ने ओदे बारे डिसाइड होया भी इन्हे 100 बिघियां दा ही मामला देना जी। उतों पटवारी ने कह दिता जी, तुही वेख लो, जे ते पूरा गुरु साहब दा बचन मानदा ते 100 दा भी नहीं देना पैना जी उन्हों जी, जो महसूस हुंदा जी। चलो उन्हें अद्धा बचन मन्निया, ते उन्हों हुण 100 दा देना पैना जी, नहीं ते 200 दा देना पैना हैगा जी। हां जी, ਹਿਰਦੈ ਬਸੂਰਤ ਬਹੁ ਨਰ ਆਏ, ਉਹ ਦੂਜੇ ਬੰਦੇ ਹੀ ਨਾ ਜੀ ਜਿਹੜੇ ਜਿਹੜੇ ਕਹਿੰਦੇ ਸੀ 200 ਦਾ ਪ੍ਰਭਾਵ ਇਹਦੇ ਕੋਲੋਂ ਜੀ। ਹਾਂਜੀ, ਉਹ ਬੜੇ ਹੈਰਾਨ ਹੋਣ ਵੀ ਤੁਰਨ ਹੀ 200 ਵਿਘੇ ਜ਼ਮੀਨ ਚ ਡਏ ਆ, ਹੋਣ ਕੀ ਦਿਆ ਜੀ। ਹਾਂਜੀ, ਗੁਰ ਪ੍ਰਤਾਪ ਲੱਖ ਸਿੱਖ ਮੁੱਧ ਪਾਏ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਤਾਪ ਗੁਰੂ ਕੇ ਸਿੱਖ ਨੇ ਸਮਝ ਲਿਆ, ਆ ਜਿਹੜਾ ਗੁਰੂ ਸਾਹਿਬ ਦਾ ਮੈਂ ਅੱਧਾ ਬਚਨ ਮੰਨਿਆ ਇਹ ਉਹਦਾ ਪ੍ਰਤਾਪ ਹੁੰਦੇ ਆ ਜੀ। ਅੱਧਾ ਬਚਨ ਮੰਨਿਆ ਤੇ ਅੱਧਾ ਟੈਕਸ ਮਾਫ ਹੋ ਗਿਆ ਜੀ। ਹਾਂਜੀ, ਅੱਧਾ ਬਚਨ ਮੰਨਿਆ ਤੇ ਅੱਧਾ ਟੈਕਸ ਮਾਫ ਹੋ ਗਿਆ, ਜੇ ਪੂਰਾ ਮੰਨਦਾ ਤੇ ਪੂਰੇ ਦਾ ਹੀ ਹੋ ਜਾਣਾ ਹੈਗਾ ਜੀ। ਅੱਛਾ, ਗੁਰੂ ਸਾਹਿਬ ਤੇ ਬੜੇ ਵੱਡੇ ਨੇ, ਗੱਜ ਕੇ ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਗੁਰੂ ਸਾਹਿਬ ਤੇ ਬਹੁਤ ਵੱਡੇ ਨੇ। ਜੇ ਤੁਹਾਨੂੰ ਗੁਰੂ ਦੇ ਸਿੱਖਾਂ ਦੀਆਂ ਗੱਲਾਂ ਸੁਣਾਈਏ ਤੇ ਸਿੱਖਾਂ ਦੀਆਂ ਗੱਲਾਂ ਸੁਣ ਸੁਣ ਕੰਨਾਂ ਨੂੰ ਹੱਥ ਲੱਗ ਜਾਂਦੇ ਜੀ। ਹਾਂਜੀ, ਆ ਕਿਤਾਬ ਲਿਖੀ ਦੀ ਇਹਨਾਂ ਵਿਰਲੇ ਕਈ ਕੇ ਮਹਾਂਪੁਰਖਾਂ ਦੀ ਜੀ, ਉਹਦੇ ਵਿੱਚ ਮਹਾਂਪੁਰਖਾਂ ਦਾ ਜੀਵਨ ਲਿਖਿਆ ਜੀ। ਹਾਂਜੀ, ਤੇ ਕਿਸੇ ਸਿੱਖ ਨੇ ਭਲਾਈ ਸਟੀਲ ਪਲਾਂਟ ਵਿੱਚ ਨਾ ਜੀ ਪੇਪਰ ਦੇਣਾ ਹੈਗਾ ਜੀ। ਹਾਂਜੀ, ਤੇ ਉਹ ਹੁਣ ਪਤਾ ਜਾਣਕਾਰੀ ਤੇ ਸਾਰੀ ਹੀ ਤੇ ਲਿਖਣਾ ਨਹੀਂ ਉਹਨੂੰ ਆਉਂਦਾ ਹੁੰਦਾ ਜੀ। ਬਚਨ ਤੇ ਭਰੋਸਾ ਕਰਨਾ ਵੀ ਵਿਰਲਿਆਂ ਦੀ ਖੇਡ ਹੈਗੀ ਜੀ, ਉਹਨੂੰ ਲਿਖਣਾ ਨਹੀਂ ਆਉਂਦਾ ਹੁੰਦਾ ਜੀ।
ਤੇ ਉਹ ਮਹਾਂਪੁਰਖਾਂ ਕੋਲ ਗਏ ਜੀ, ਬਾਬਾ ਸੰਤ ਕਰਤਾਰ ਸਿੰਘ ਦੀ ਬਰਿਆਰਾ ਵਾਲਿਆਂ ਕੋਲ। ਕੀ ਕਰੀਏ, ਆਉਂਦਾ ਮੈਨੂੰ ਸਾਰਾ ਤੇ ਮੈਨੂੰ ਲਿਖਣਾ ਨੀ ਆਉਂਦਾ। ਤੇ ਉਹ ਮਹਾਂਪੁਰਖ ਕਹਿਣ ਲੱਗੇ ਵੀ ਜਾ ਫਿਰ ਪੇਪਰ ਲਈ ਤੇ ਕਲਮ ਫੜੀ ਤੇ ਚੀੜੇ ਮਾਰ ਕੇ ਆ ਜੀ। ਕਹਿਣ ਲੱਗੇ ਭਾਵ ਲਾਈਨਾਂ ਮਾਰ ਕੇ ਆ ਜੀ, ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਬਸ ਜੀ ਉਹਨੇ ਬਚਨ ਕਮਾ ਲਿਆ ਜੀ। ਹਾਂਜੀ, ਉਹ ਭਲਾ ਲੋਕ ਸੀਗਾ ਜੀ, ਉਹਨੂੰ ਭਰੋਸਾ ਸੀਗਾ ਜੀ। ਉਹਨੇ ਫੜਿਆ ਪੇਪਰ ਤੇ ਲਾਈਨਾਂ ਲੂਈਨਾਂ ਮਾਰ ਕੇ ਆ ਗਿਆ ਜੀ ਸਾਰੀਆਂ ਜੀ। ਹਾਂਜੀ, ਆ ਗਿਆ ਜੀ ਮਹਾਂਪੁਰਖਾਂ ਕੋ, ਆਹ ਜੀ ਮੈਂ ਮਾਰ ਆਇਆ ਲਾਈਨਾਂ ਜੀ। ਹੁਣ ਇੱਥੇ ਨਿਆਣੇ ਬੈਠੇ, ਤੁਸੀਂ ਨਾ ਪੇਪਰ ਚ ਲੈਣਾ ਮਾਰਾਇਓ ਜੀ। ਹੈ ਫੇਰ ਆਖੋ ਵੀ ਬਾਬਾ ਕਥਾ ਚ ਕਹਿਣ ਤੇ ਆਹੀ ਇਹ ਮਹਾਂਪੁਰਖਾਂ ਦੀਆਂ ਗੱਲਾਂ ਨੇ, ਸਾਡੇ ਗਰੀਬਾਂ ਦੇ ਵੱਸ ਨੀ ਚ ਹੈਗਾ ਕੁਛ ਜੀ। ਹੈ ਤੁਸੀਂ ਮਾਰੋ ਲੈਣਾ ਤੇ ਬਾਅਦ ਚੋਂ ਕੁਝ ਹੋਰ ਬਣਿਆ ਹੋਏ ਜੀ, ਤੇ ਫਿਰ ਮੈਨੂੰ ਫੜੋ ਆ ਕੇ। ਇਹ ਉਹਨਾਂ ਦੀਆਂ ਗੱਲਾਂ ਜੀ, ਉਹਨਾਂ ਕੋਲ ਤਾਕਤਾਂ, ਉਹਨਾਂ ਕੋਲ ਸਮਰੱਥਾ ਜੀ ਇਸ ਕੰਮ ਦੀ ਜੀ। ਉਹ ਕਹਿਣ ਲੱਗਾ ਜੀ ਮਾਰ ਆਇਆ ਮੈਂ ਚੀਟੇ। ਉਹ ਕਹਿੰਦੇ ਠੀਕ ਹੈ, ਤੇਰੀ ਨੌਕਰੀ ਪੱਕੀ ਹੈ। ਕਹਿਣ ਲੱਗੇ ਹੁਣ ਉੱਥੇ ਹੀ ਵੀ ਤੁਸੀਂ ਕਿਸੇ ਵੀ ਭਾਸ਼ਾ ਵਿੱਚ ਲਿਖ ਸਕਦੇ ਹੋ ਜੀ। ਹਾਂਜੀ, ਇਹ ਨਹੀਂ ਵੀ ਹਿੰਦੀ ਪੰਜਾਬੀ ਜਾਂ ਇੰਗਲਿਸ਼ 'ਚ ਲਿਖਣਾ, ਤੁਸੀਂ ਕਿਸੇ ਵੀ ਭਾਸ਼ਾ ਵਿੱਚ ਲਿਖ ਸਕਦੇ ਹੋ। ਹਾਂਜੀ, ਤੇ ਜਦੋਂ ਪੇਪਰ ਚੈੱਕ ਕਰਨ ਵਾਲਾ ਆਇਆ ਜੀ, ਤੇ ਹੁਣ ਉਹਨੂੰ ਸਮਝ ਤੇ ਆਵੇ ਨਾ ਵੀ ਵਿੱਚ ਕੀ ਲਿਖਿਆ ਜੀ, ਪਤਾ ਲੱਗੇ ਨਾ ਵੀ ਵਿੱਚ ਕੀ ਲਿਖਿਆ। ਉਹ ਕਹਿੰਦੇ ਸ਼ਾਇਦ ਸਿੰਘ ਦਾ ਨਾਂ ਧੰਨਾ ਸਿੰਘ ਸੀਗਾ ਜੀ। ਧੰਨਾ ਸਿੰਘ ਸੀ ਜੀ ਨਾ? ਹਾਂ, ਧੰਨਾ ਸਿੰਘ ਸੀ ਜੀ। ਉਹ ਕਹਿੰਦੇ ਸੱਦੋ ਧੰਨਾ ਸਿੰਘ ਨੂੰ। ਧੰਨਾ ਸਿੰਘ ਨੂੰ ਸੱਦਿਆ ਜੀ, ਤੇ ਕਹਿੰਦੇ ਵੀ ਇਹ ਕਿਹੜੀ ਭਾਸ਼ਾ ਲਿਖੀ ਤੂੰ? ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਕੀ ਕਿਹਾ ਜੀ ਉਹਨੇ ਫਿਰ? ਉਹ ਕਹਿੰਦਾ ਜੀ ਪੇਂਡੂ ਭਾਸ਼ਾ ਲਿਖੀ ਹੈ ਜੀ। ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਕਹਿਣ ਲੱਗਾ ਜੀ ਪੇਂਡੂ ਭਾਸ਼ਾ ਲਿਖੀ ਹੈ। ਉਹ ਕਹਿੰਦੇ ਜੋ ਲਿਖਿਆ ਪੜ੍ਹ ਕੇ ਸੁਣਾ। ਤੇ ਪਤਾ ਤਾਂ ਇਹੀ ਕਿ ਵੀ ਸਾਰੀ ਥਿਊਰੀ ਪਤਾ ਸੀ ਉਹਨੂੰ ਜੀ, ਉਹਨੇ ਬੋਲ ਕੇ ਦੱਸਤੀ। ਉਹ ਕਹਿੰਦੇ ਪਾਸ ਹੈ ਬੰਦਾ, ਨੌਕਰੀ ਦੇ ਦਿਓ ਇਹਨੂੰ। ਕਹਿਣ ਲੱਗੇ ਗੱਲ ਤੇ ਬਚਨ ਮੰਨਣ ਦੀ ਹੁੰਦੀ ਹੈ ਜੀ, ਜਿਹੜਾ ਬਚਨ ਮੰਨ ਲਏ ਉਹ ਤਰ ਜਾਂਦਾ ਜੀ। ਦੇਖੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀ ਹੈ। ਜਦੋਂ ਗੁਰੂ ਸਾਹਿਬ ਇਹ ਗੱਲ ਕਹਿੰਦੇ ਜੀ, ਉਹ ਹੈਰਾਨ ਹੋ ਗਿਆ। ਉਹ ਜਿਹੜੇ ਈਰਖਾ ਲੂ ਸਿਰ ਨੂੰ ਹੱਥ ਮਾਰਨ ਜੀ, ਤੇ ਉਹਨੂੰ ਸਮਝ ਆਈ ਵੀ ਇਹ ਪਿੱਛੋਂ ਕਿਰਪਾ ਗੁਰੂ ਤੇਗ ਬਹਾਦਰ ਜੀ ਦੀ ਵਰਤੀ ਹੈ। ਹਾਂਜੀ, ਆਏ ਆਪਣੇ ਸਜਨ ਪਰਵੇਸਾ, ਉਹ ਆਇਆ ਜੀ ਆਪਣੇ ਘਰ। ਹਾਂਜੀ, ਘਰ ਤਿਆਰੀ ਸਭ ਰੀਤ ਵਿਸ਼ੇਸਾ, ਤੇ ਸਿੱਧਾ ਹੀ ਘਰ ਗਿਆ ਤੇ ਗੁਰੂ ਸਾਹਿਬ ਦੀ ਤਿਆਰੀ ਕੀਤੀ ਜੀ, ਗੁਰੂ ਸਾਹਿਬ ਨੂੰ ਘਰ ਲੈ ਕੇ ਆਉਣਾ ਜੀ। ਹਾਂਜੀ, ਜਾਏ ਗੁਰੂ ਪਗ ਬੰਧਨ ਠਾਨੀ, ਪਿੰਡ ਦੇ ਬਾਹਰ ਗਿਆ ਤੇ ਬਾਹਰ ਜਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੱਥਾ ਟੇਕਿਆ। ਤੁਸੀਂ ਵੀ ਟੇਕੋ, ਸਾਰੇ ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਹਾਂਜੀ, ਪੁਨਹ ਵਾਰਤਾ ਸਕਲ ਬਖਾਨੀ, ਤੇ ਫਿਰ ਗੁਰੂ ਸਾਹਿਬ ਨੂੰ ਉਹਨੇ ਸਾਰੀ ਗੱਲ ਦੱਸੀ ਜੀ, ਮਹਾਰਾਜ ਨੂੰ ਸਾਰੀ ਗੱਲ ਦੱਸੀ। ਮਹਾਰਾਜ ਜੋ ਕੀ ਬਣਿਆ, ਉਹ ਤੇ ਮੇਰੀ ਤੇ 200 ਸੀ, ਮੈਨੂੰ ਤੇ 200 ਦਾ ਮਾਮਲਾ ਦੇਣਾ ਪੈਣਾ ਸੀ ਟੈਕਸ, ਪਰ ਉਹ ਮਿਣਤੀਆਂ ਕਰਦੇ ਰਹੇ। ਜ਼ਮੀਨ ਹੁੰਦੀ ਹੈ ਪਰ ਮਿਣਤੀ ਵਿੱਚ 100 ਵਿਘਾ ਆਉਂਦੀ ਹੈ ਜੀ, ਤੇ ਹੁਣ ਮੈਨੂੰ ਅੱਧਾ ਟੈਕਸ ਦੇਣਾ ਪੈਣਾ। ਹਾਂਜੀ, ਕਿਤੇ ਸ਼ੰਕਾ ਲੂ ਨਾ ਹੋ ਜੇ ਵੀ ਟੈਕਸ ਨੀ ਦੇਣਾ ਜੀ। ਹਾਂਜੀ, ਉਹ ਧੱਕੀ ਸ਼ਾਹੀ ਸੀ ਜੀ ਉਹਨਾਂ ਦੀ ਉਸ ਸਮੇਂ ਦੀ ਜੀ, ਜ਼ਮੀਨ ਵੀ ਕਿਸਾਨ ਦੀ ਪਰ ਉਹਨੂੰ ਦੇਣੀ ਪੈਂਦਾ ਸੀਗਾ ਜੀ ਸਰਕਾਰ ਨੂੰ ਜੀ, ਧੱਕਾ ਸ਼ਾਹੀ ਸੀ ਇੱਕ। ਹਾਂਜੀ, ਸੁਣ ਸੁਣ ਤਿਸ ਕੋ ਸਤ ਗੁਰੂ ਬਖਾਨਤ, ਮਹਾਰਾਜ ਨੂੰ ਜਦੋਂ ਉਹਨੇ ਸਾਰੀ ਗੱਲ ਦੱਸੀ ਨਾ ਜੀ, ਤੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਸ ਕਿਸਾਨ ਨੂੰ ਕਹਿਣ ਲੱਗੇ, ਜੇਕਰ ਪ੍ਰਥਮ ਬਚਨ ਕੋ ਮਾਨਤ, ਅੱਜ ਕੇ ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਤੈਨੂੰ ਪਹਿਲਾਂ ਅਸੀਂ ਬਚਨ ਕੀਤਾ ਸੀ ਵੀ ਨਾ ਜਾ ਖੇਤਾਂ ਚ ਤੇ ਘਰ ਬੈਠਾ ਰਹਿ, ਤੈਨੂੰ ਆਖਿਆ ਸੀ ਨਾ ਸੰਗਤ ਦੀ ਸੇਵਾ ਕਰ ਤੇ ਖੇਤਾਂ ਚ ਨਾ ਜਾਈ, ਜੇ ਤੂੰ ਸਾਡਾ ਪਹਿਲਾ ਬਚਨ ਮੰਨ ਲੈਨਾ, ਸਰਬ ਖੇਤ ਕੋ ਲੇਤ ਅਨਾਜ, ਗੱਜ ਕੇ ਆਖੋ ਵਾਹਿਗੁਰੂ, ਤੇ ਤੈਨੂੰ ਪੂਰਾ ਪੂਰਾ ਅਨਾਜ ਮਿਲਣਾ ਸੀਗਾ, ਤੇ ਆ ਜਿਹੜਾ 100 ਵਿਘਿਆਂ ਦਾ ਤੈਨੂੰ ਮਾਮਲਾ ਦੇਣਾ ਪੈਣਾ ਉਹ ਵੀ ਨੀ ਸੀ ਦੇਣਾ ਪੈਣਾ। ਕਹਿਣ ਲੱਗੇ ਜੇ ਤੂੰ ਪਹਿਲਾ ਬਚਨ ਮੰਨ ਲੈਂਦਾ ਜੀ। ਹਾਂਜੀ,
सुदरत जे नकेत के काज ते तेरे सारे कर दे काम कर सुदरत जाने ही गरीबी दूर होनी सी ताडी कहन लगे ओ मिलदा ही की हुंदा सी जी किसान नूं बहुता ते सरकार लै जांदी हुंदी सी जी हां जी दूती बाक सरदा कर मान्यो पर कोई गल नहीं दूजे बचन नूं तू श्रद्धा करके मन्या भावे दूजा बचन नहीं मान लिया श्रद्धा करके हां जी अर्ध काज पायो हान्यो ते अर्ध काज पा आदो हान्यो सच्चे पातशाह महाराज कहन लगे अद्धा काम हो गया ते अद्धा रह गया कहन लगे जे पहला मान लेंदा ते सारा सारा ही हो जाना हैगा जी हां जी गुरमुखो गुरु साहब दा छोटे तो छोटा बचन भी बड़ा सुखदाई है जी आपा कुछ ना करिए गुरु साहब का बचन है ना जी सिर विच इत्थे जुड़े लागे कंघा रखण दा आपां इन्ना ही करन लग पिए इन्ना काम करन वाले उत्ते भी गुरु की खुशी हो जाएगी जी हां जी गुरमुख मैनू दस रहे सी वो कहिंदे सी भी बंदे को होर भावें रहत नहीं रखी जांदी जी बंदा अपने ककारां दा ही सत्कार करी जाए जी हां जी कंगे दा कड़े दा कृपान दा कछहरे दा केसां दा जी ककारां दा ही सत्कार करी जावे जेड़ा ककारां दा सत्कार करेगा दसवें पातशाह और ते भी खुश हो जाणगे जी और ते भी खुश हो जाणगे जी आखिर दित्ते ते गुरु जी दे ही होए ने ना जी बख्शे ते गुरु जी ने कोई भी बचन है भावे थोड़ा सानू वे वेखन नू छोटा लगता जी तुसी एक भी बचन कमाओ तुहाडे ते मेहर हो जाएगी जी साडे सारियां ते मेहर हो जाएगी हां जी सुन महिमा गुर की बहु जानी संगत ने भी गुरु जी दी महिमा सुनी जी ते ओने भी सुनी जी जदो महाराज ने कहा भी तू पहला बचन मनदा ते तेनू कमी नहीं कोई आउणी जी ओरे अंदर बड़ी महिमा गुरु जी दी वसी जी हां जी बार बार पद बंदन ठानी ते बार बार गुरु तेग बहादुर साहब नू मत्था टेकन दिया जी अही भी सुन सुन टेकी चली गए आखो धन गुरु तेग बहादुर साहब जी धन श्री गुरु तेग बहादुर साहब जी महाराज ओरी श्रद्धा पैदा हो गई भी गुरु जी दे बचन मनने बड़े जरूरी ने हुण कल तुसी जदों साखी आपां आरंभ कीती सी ते आप जी ने ध्यान ना सुनिया होएगा सिख ओ जेड़ा पेंडू बंदा मिलिया सीगा ओ कहिंदा भी महाराज जी सिख ते रहिंदा बंदा चंगा पर शरदा लू नहीं हैगा जी गुरु साहब ने कौतक ही ऐसा वरताया जी बंदा ते जिथे चंगा उथे गुरु घर दा शरदा लू भी बन गया जी शरदालू भी बन गया जी संगत दी सेवा दी महिमा पता लग गई जी हां जी लेकर संग चलियो निज धामू फिर गुरु साहब नू बड़ी शान नाल अपने पिंड वालियां नू कठियां करके महाराज सच्चे पातशाह नू अपने घर लैके गया जी लोकां नू दस्या भाई अज मेरे घर मेरे सतगुरु जी ने आउणा भाई पिंड विच गुरु साहब नू अपने घर लैके गया जी हां जी करे उतारन दे बिर रामू ते गुरु साहब महाराज नू अपने घर विच उतारा करवाया जी उन्ने जी ते घर विच माया दी कमी नहीं कोई रही जी हां जी अद्धा ते वैसे ही उहदा मामला बच गया ते उत्तों जिहड़े दाणे आए उह वखरे जी दसवें पातशाह ने जिहड़ा बचन कहा शंका नहीं करनी जी दसवें पातशाह ने जेड़ा बचन किया कदी भी उस बचन ते शंका नहीं करनी जी की जी आपां गुरु तेग बहादुर साहब सच्चे पातशाह नू याद करिए नौ निधियां ते धक्के नाल ही घर विच आ जाणगियां जी आ बचन है तेग बहादुर सिमरिया कर नौ निधि आवै ताए दा की अर्थ है जी धक्के नाल ही जी ਭਾਵ ਆਪੇ ਹੀ ਆਈ ਜਾਣਗੀਆਂ ਜੀ ਬੰਦੇ ਨੂੰ ਯਤਨ ਨਹੀਂ ਕਰਨਾ ਪੈਣਾ ਜੀ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ ਸਭ ਥਾਈ ਹੋਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਿਮਰਨ ਕਰੇਗਾ ਜਿਹੜਾ ਉਹਨਾਂ ਨੂੰ ਚੇਤੇ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਸਾਰੇ ਕੰਮਾਂ ਵਿੱਚ ਹੀ ਉਹਦੀ ਸਹਾਇਤਾ ਕਰਨਗੇ ਜੀ ਸਾਰੇ ਥਾਵਾਂ ਤੇ ਉਹਦੀ ਸਹਾਇਤਾ ਕਰਨਗੇ ਸਹਾਈ ਹੋਣਗੇ ਜੀ ਤੇਗ ਬਹਾਦਰ ਸਿਮਰਿਆ ਤੇਗ ਬਹਾਦਰ ਸਿਮਰਿਆ ਬਹਾਦਰ ਸਿਮਰਿਆ ਤੇਗ ਬਹਾਦਰ ਸਿਮਰਿਆ
तेग बहादुर सिमरिया तेग बहादुर सिमरिया घर नौ निध आवै तहाय घर नौ निध आवै तहाय घर घर नौ निध आवै तहाय घर नौ निध आवै तहाय घर सब थाई होए सहाय सब थाई होए सहाय दसवें पातशाह श्री दसम ग्रंथ साहब विच कृपा कर दे श्री नाथा के नाथ माया चरण त्यावही ध्यान पंक्ति सुनियो श्री नाथा के नाथ माया चरण त्यावही गज के आखो वाहेगुरु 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 परमेश्वर जी नाथां दे नाथ ने मालकां दे मालक ने त्या आ जड़ी माया ना जी बारी नोट ए ते दूजी माया जी काम क्रोध लोभ मोह अहंकार ए सारे उस वाहेगुरु जी दे चरणा दा ध्यान धरदे ने कहण लगे माया चरण त्यावही ध्यान धर दे जी ते गुरमुखो जेड़े फिर उस नाथां दे नाथ दे चरण ना जुड़ जांदे माया उन्हां दे चरणा दा भी ध्यान धरन लग पैंदी जी पाप उन्हां दे चरणा विच भी आ जांदी जी श्री नाथां के नाथ माया चरण त्यावही ओ वेख लो माया दी कमी नहीं रही जी तेग बहादुर सिमरिया कर नौ निध्यावै सब थाई होए हां जी इमली का रुख सीगा जी हां जी गुर तुरंग बंदियो संगता सच्चे पातशाह महाराज घोड़े तुजू आए ओदे घर विच ते महाराज ने उस इमली दे रुख ना घोड़ा बदया जी अपना जी ओ अज भी है उथे हां जी ਸਯੰਦਨ ਆਦਿਕ ਸਾਦਰ ਸਾਰੇ ਹਾਂਜੀ ਦੇ ਦੇ ਕਰ ਬਿਸਰਾਮ ਉਤਾਰੇ ਤੇ ਰਥ ਹੋਰ ਜੋ ਵੀ ਸਮਾਨ ਸੀ ਜਿੱਥੇ ਮਾਤਾ ਜੀ ਜਿਨ੍ਹਾਂ ਸਾਧਨਾ ਤੇ ਸਨ ਉਹ ਸਾਰੇ ਉਹਨਾਂ ਸਾਧਨਾ ਤੋਂ ਉਤਰੇ ਜੀ ਹਾਂਜੀ ਜਥਾ ਸਗਤ ਸਭ ਸੇਵਾ ਠਾਨੀ ਹਾਂਜੀ ਲਿਆਏ ਵਹਿਰ ਤੇ ਨਿਰਮਲ ਪਾਨੀ ਤੇ ਬੜੇ ਪਿਆਰ ਨਾਲ ਉਸ ਸਿੱਖ ਨੇ ਸੇਵਾ ਕੀਤੀ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਵਾਸਤੇ ਲੰਗਰ ਤਿਆਰ ਕੀਤਾ ਮਹਾਰਾਜ ਦੀ ਸੰਗਤ ਨੇ ਲੰਗਰ ਛਕਿਆ ਰਾਤ ਸਾਰਿਆਂ ਨੇ ਆਰਾਮ ਕੀਤਾ ਜੀ ਅੰਮ੍ਰਿਤ ਵੇਲਾ ਹੋਇਆ ਉਸ ਸਿੱਖ ਦੇ ਘਰ ਦੀਵਾਨ ਲੱਗਾ ਜੀ ਹੁਣ ਗੁਰੂ ਸਾਹਿਬ ਉਸ ਸਿੱਖ ਨੂੰ ਉਪਦੇਸ਼ ਦੇ ਰਹੇ ਨੇ ਸਮਾਂ ਤੇ ਦੋ ਚਾਰ ਮਿੰਟ ਹੀ ਹੈ ਬੜੇ ਧਿਆਨ ਨਾਲ ਸੁਣਿਓ ਹਾਂਜੀ ਗੰਦਾ ਧੂਮ ਬਸ ਤਾਂ ਤਿਆਗ ਹੋ ਹਾਂਜੀ ਅਤ ਗਿਲਾਨ ਇਸ ਤੇ ਧਰ ਭਗ ਹੋ ਸੱਚੇ ਪਾਤਸ਼ਾਹ ਮਹਾਰਾਜ ਨੂੰ ਪਤਾ ਜੀ ਵੀ ਕਿਤੇ ਨਾ ਕਿਤੇ ਇਹ ਤੇ ਇਹਦੇ ਪਰਿਵਾਰ ਵਾਲੇ ਤੰਬਾਕੂ ਵਰਤਦੇ ਨੇ ਜੀ ਹੁਣ ਭਲਾ ਵੀ ਤੇ ਕਰਨਾ ਹੀ ਨਾ ਜੀ ਉਹਦਾ ਜੀ ਜਾਂ ਹੋ ਸਕਦਾ ਉਹ ਨੀ ਤੇ ਆਸੇ ਪਾਸੇ ਪਿੰਡ ਵਾਲੇ ਲੋਕ ਕਿਤੇ ਵਰਤਦੇ ਹੋਣ ਪਿੰਡ ਦੇ ਲੋਕ ਵੀ ਆਏ ਜੀ ਦਰਸ਼ਨ ਕਰਨ ਵਾਸਤੇ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਸਿੱਖੋ ਤੰਬਾਕੂ ਨੂੰ ਆਪ ਵੀ ਤਿਆਗੋ ਤੇ ਅਰਦਾਸ ਕਰੋ ਵੀ ਤੰਬਾਕੂ ਤੁਹਾਡੇ ਵੰਸ਼ ਵਿੱਚੋਂ ਹੀ ਨਿਕਲਦੇ ਜੀ ਵੰਸ਼ ਵਿੱਚੋਂ ਖਾਨਦਾਨ ਵਿੱਚੋਂ ਜੀ ਨਫ਼ਰਤ ਕਰਕੇ ਇਹਦੇ ਤੋਂ ਦੂਰ ਰਹੋ ਜੀ ਹਾਂਜੀ ਅਤ ਗਿਲਾਨ ਇਸ ਤੇ ਧਰ ਭਗ ਹੋ ਤੰਬਾਕੂ ਤੋਂ ਨਫ਼ਰਤ ਕਰੋ ਜੀ ਆ ਬਾਹਰ ਹੁਕਮਨਾਮਿਆਂ ਚ ਵੀ ਲਿਖਿਆ ਜੀ ਦਸਵੇਂ ਪਾਤਸ਼ਾਹ ਦੇ ਜੀ ਤੰਬਾਕੂ ਤੋਂ ਨਫ਼ਰਤ ਕਰਨੀ ਕਹਿਣ ਲੱਗੇ ਗਿਲਾਨ ਕਰਨੀ ਇਹਦੇ ਤੋਂ ਹਾਂਜੀ ਸਿੱਖ ਸੰਤਨ ਸੇਵਾ ਮਹਿ ਲਾਗੋ ਤੰਬਾਕੂ ਨੂੰ ਛੱਡ ਕੇ ਤੇ ਗੁਰੂ ਦੇ ਸਿੱਖਾਂ ਦੀ ਸੇਵਾ ਕਰੋ ਕਹਿਣ ਲੱਗੇ ਹਾਂਜੀ ਅਚਹੋ ਵੰਡ ਕਰ ਕ੍ਰਿਤ ਅਨੁਰਾਗੋ ਤੇ ਵੰਡ ਕੇ ਛਕੋ ਕਹਿਣ ਲੱਗੇ ਸਿੱਖਾਂ ਸੰਤਾਂ ਦੀ ਸੇਵਾ ਕਰੋ ਤੰਬਾਕੂ ਨੂੰ ਛੱਡ ਦਿਓ ਤੇ ਵੰਡ ਕੇ ਛਕੋ ਜੀ ਹਾਂਜੀ ਦੋਹੇ ਲੋਕਨ ਮਹਿ ਗੁਰੂ ਸਹਾਏ ਜਿਹੜਾ ਇਹ ਕੰਮ ਕਰੇਗਾ
ਜਿਸ ਵੰਸ਼ ਵਿੱਚੋਂ ਤੰਬਾਕੂ ਨਿਕਲ ਜਾਏਗਾ, ਇਸ ਲੋਕ ਵਿੱਚ ਵੀ ਗੁਰੂ ਸਾਹਿਬ ਸਹਾਇਤਾ ਕਰਨਗੇ, ਉਸ ਲੋਕ ਵਿੱਚ ਵੀ ਸਹਾਇਤਾ ਕਰਨਗੇ ਜੀ। ਜਿਸ ਵੰਸ਼ ਤੋਂ ਤੰਬਾਕੂ ਨਿਕਲ ਜਾਏਗਾ ਜੀ, ਤੇ ਭਾਵੇਂ ਉਹ ਸਿਗਰਟ ਦੇ ਰੂਪ ਚ ਕੋਈ ਲੈ ਰਿਹਾ, ਸਿੱਧਾ ਲੈ ਰਿਹਾ, ਜਾਂ ਕਿਸੇ ਰੂਪ ਚ ਵੀ ਜੀ, ਗੁਰੂ ਸਾਹਿਬ ਦਾ ਤੇ ਘੋੜਾ ਨਹੀਂ ਪੈਰ ਰੱਖਦਾ ਜੀ ਉਸ ਪਾਸੇ ਦੀ, ਤੇ ਸਿੱਖ ਕਿਵੇਂ ਰੱਖੇਗਾ ਜੀ। ਹਾਂਜੀ, ਦੁੱਖ ਤੇ ਦੇ ਕਰ ਹੱਥ ਬਚਾਏ। ਵੇਖੋ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜੀ, ਦੁਬਾਰਾ ਪੰਕਤੀ ਦਾ ਪਾਠ ਕਰੋ। ਦੋਹ ਲੋਕਨ ਮਹਿ ਗੁਰੂ ਸਹਾਏ, ਦੁੱਖ ਤੇ ਦੇ ਕਰ ਹੱਥ ਬਚਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਤੰਬਾਕੂ ਨੂੰ ਕੱਢ ਦਿਓ ਟੱਬਰ ਟੱਬਰ ਚੋਂ ਹੀ ਦੂਰ, ਵੰਸ਼ ਚੋਂ ਦੂਰ ਕੱਢ ਦਿਓ, ਤੇ ਸੇਵਾ ਕਰੋ। ਸੇਵਾ ਗੁਰੂ ਸਾਹਿਬ ਕਿਰਪਾ ਕਰਨਗੇ, ਦੋਵਾਂ ਲੋਕਾਂ ਦੇ ਵਿੱਚ ਤੁਹਾਡੀ ਸਹਾਇਤਾ ਕਰਨਗੇ, ਤੇ ਜੇ ਕੋਈ ਦੁੱਖ ਆਵੇ ਤੇ ਹੱਥ ਦੇ ਕੇ ਬਚਾਉਣਗੇ। ਕਹਿਣਗੇ ਹੱਥ ਦੇ ਕੇ ਬਚਾ ਦੇਣਗੇ ਤੁਹਾਨੂੰ ਜੀ। ਕਿੱਡੇ ਕੀਮਤੀ ਬਚਨ ਨੇ ਗੁਰੂ ਜੀ ਦੇ ਜੀ। ਹਾਂਜੀ, ਜਾਵਦ ਤਾਵ ਕੁਲ ਗੰਦਾ ਧੂਮ, ਹਾਂਜੀ ਤਿਆਗ ਹੈ ਕਰੀ ਕਰਹਿ ਨਿਜ ਧੂਮ ਭੂਮ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜ਼ਮੀਨਾਂ ਵਧਣਗੀਆਂ ਤੁਹਾਡੀਆਂ, ਇਹ ਛੱਡ ਦਿਓ ਤੰਬਾਕੂ ਦਾ ਖੇੜਾ। ਹਾਂਜੀ, ਵਧੇ ਅਧਿਕ ਤੁਮਰੇ ਧਨ ਧਾਨ, ਤੁਹਾਡੇ ਘਰ ਵਿੱਚ ਮਾਇਆ ਵੱਧ ਜਾਏਗੀ, ਤੁਹਾਡੇ ਘਰ ਵਿੱਚ ਸੁੱਖ ਵੱਧ ਜਾਣਗੇ, ਤੰਬਾਕੂ ਨੂੰ ਛੱਡ ਦਿਓ। ਹਾਂਜੀ, ਧਾਮ ਵਿਖੇ ਗੋ ਮਹਿਕ ਮਹਾਨ, ਗੋ ਮਹਿਕ ਮਹਾਨ, ਕਹਿਣ ਲੱਗੇ ਗਾਵਾਂ ਮੱਝਾਂ ਐ ਹਸ਼ਟ ਪੁਸ਼ਟ ਹੋਣਗੀਆਂ ਤੁਹਾਡੇ ਘਰ ਵਿੱਚ, ਇਹਨੂੰ ਛੱਡ ਦਿਓ। ਹਾਂਜੀ, ਕਿਸੂ ਵਸਤ ਕੀ ਕਮੀ ਨਾ ਹੋਏ, ਹੋਰ ਦੱਸੋ। ਮਹਾਰਾਜ ਕਹਿੰਦੇ ਤੁਸੀਂ ਸਿੱਖਾਂ ਸੰਤਾਂ ਦੀ ਸੇਵਾ ਕਰੋ ਤੇ ਤੁਹਾਡੇ ਘਰ ਵਿੱਚ ਕਮੀ ਨਹੀਂ ਕੋਈ ਰਹੇਗੀ ਜੀ, ਕਮੀ ਨਹੀਂ ਰਹੇਗੀ ਜੀ। ਦਸਵੰਧ ਦੇਣ ਵਾਲੇ ਸਿੱਖ ਦੀ ਜੇਬ ਕਦੀ ਖਾਲੀ ਰਹੇਗੀ ਨਹੀਂ ਜੀ, ਤੁਸੀਂ ਅਜਮਾ ਕੇ ਵੇਖ ਲਿਓ ਜੀ। ਹੋਰ ਨਹੀਂ ਤੇ ਦੋ ਤਿੰਨ ਮਹੀਨੇ ਦਸਵੰਧ ਦੇ ਕੇ ਵੇਖਿਓ ਜੀ, ਸੰਗਤ ਵਿੱਚ ਤੁਸੀਂ ਸਾਰੇ ਸਿਆਣੇ ਬੈਠੇ ਦੇਣ ਵਾਲੇ ਬੈਠੇ ਹੋ, ਵੈਸੇ ਕਹਿ ਰਿਹਾ ਜੀ, ਤੁਸੀਂ ਦਸਵੰਧ ਦੇ ਕੇ ਵੇਖੀਏ ਅਸੀਂ ਸੰਗਤ ਜੀ, ਤੁਸੀਂ ਵੇਖ ਲਿਓ ਦਸਵੰਧ ਦੇਣ ਵਾਲੇ ਦੀ ਜੇਬ ਕਦੀ ਵੀ ਖਾਲੀ ਨਹੀਂ ਰਹੇਗੀ ਜੀ, ਕਦੀ ਵੀ ਖਾਲੀ ਜੀ। ਗੁਰੂ ਸਾਹਿਬ ਦੀ ਕਿਰਪਾ ਹੀ ਇੰਨੀ ਵਰਤ ਜਾਂਦੀ ਜੀ। ਹਾਂਜੀ, ਸਭ ਸੁੱਖ ਪਾਏ ਬੰਸ ਮਹਿ ਜੋਏ, ਮਹਾਰਾਜ ਕਹਿੰਦੇ ਸਾਰੀ ਬੰਸ ਚ ਹੀ ਸੁੱਖ ਰਹੇਗਾ, ਸਾਰੀ ਕੁੱਲ ਚ ਹੀ ਸੁੱਖ ਰਹੇਗਾ ਜੀ। ਜਿਹਨਾਂ ਆਪ ਨਾਮ ਜਪੇ ਫਿਰ ਉਹਨਾਂ ਦੀਆਂ ਕੁੱਲਾਂ ਸੁਖੀ ਹੋ ਗਈਆਂ ਜੀ। ਹਾਂਜੀ, ਗੰਦਾ ਧੂਮ ਕਰਹੇ ਜਬ ਪਾਨ, ਹਾਂ ਜਦੋਂ ਤੰਬਾਕੂ ਪੀਵੋਗੇ, ਹਾਂਜੀ ਤਵ ਕੁੱਲ ਰੰਕ ਹੋਏ ਧਨ ਹਾਨ, ਤੇ ਦਿਨੋ ਦਿਨ ਤੁਹਾਡੀ ਕੁੱਲ ਗਰੀਬ ਹੁੰਦੀ ਜਾਏਗੀ, ਤੇ ਦਿਨੋ ਦਿਨ ਜ਼ਮੀਨ ਵੀ ਕੱਟਦੀ ਜਾਏਗੀ ਜੀ। ਹਾਂਜੀ, ਸੁਣ ਸਤਿਗੁਰ ਕੇ ਪਾਇਨ ਕਰਿਓ, ਤੇ ਸੁਣ ਸਤਿਗੁਰ ਕੇ ਪਾਇਨ ਪਰਿਓ। ਲਓ ਜੀ ਕਰੋ ਨਮਸਕਾਰ ਸਾਰੇ ਸਾਰੇ ਬਾਰ ਨੇ ਪਿੰਡ ਦੀਆਂ ਸੰਗਤਾਂ, ਤੇ ਉਸ ਗੁਰੂ ਕੇ ਪਿਆਰੇ ਨੇ ਬਚਨ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੱਥਾ ਟੇਕਿਆ। ਹਾਂਜੀ, ਗੁਰੂ ਉਪਦੇਸ਼ ਧਰਿਓ ਉਰ ਕਰਿਓ, ਤੇ ਹਿਰਦੇ ਵਿੱਚ ਗੁਰੂ ਸਾਹਿਬ ਦਾ ਉਪਦੇਸ਼ ਵਸਾ ਲਿਆ। ਕਹੇ ਕਵ ਸਿੰਘ ਬੰਸ ਤਿਸ ਕੇਰਾ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਗੁਰਮੁਖੋ, ਅੱਜ ਵੀ ਉਸ ਕਿਸਾਨ ਵੀਰ ਦਾ ਵੰਸ਼ ਬਾਰਨੇ ਪਿੰਡ ਵਿੱਚ ਚੜ੍ਹਦੀ ਕਲਾ ਨਾਲ ਰਹਿ ਰਿਹਾ ਜੀ, ਜਿਨ੍ਹਾਂ ਦੇ ਘਰ ਵਿੱਚ ਗੁਰੂ ਸਾਹਿਬ ਗਏ ਜੀ। ਹਾਂਜੀ, ਗ੍ਰਾਮ ਬਾਰਨੇ ਮਹਿ ਅਬਹੇਰਾ, ਕਹਿਣ ਲੱਗੇ ਮੈਂ ਆਪ ਵੇਖਿਆ ਉਹਨਾਂ ਦੇ ਪਰਿਵਾਰ ਨੂੰ, ਕੋਈ ਪਰਿਵਾਰ ਵਿੱਚ ਨਸ਼ਾ ਨਹੀਂ ਕਰਨ ਦਿਆ, ਚੜ੍ਹਦੀ ਕਲਾ ਵਿੱਚ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਪਰਿਵਾਰ ਹੈ। ਹਾਂਜੀ, ਜਬ ਲਓ ਗੰਦਾ ਧੂਮ ਨਾ ਪੀਓ, ਹਾਂਜੀ ਤਬ ਲਓ ਘਰ ਮਹਿ ਸਭ ਕਿਛ ਥੀਓ, ਤੇ ਕਹਿਣ ਲੱਗੇ ਜਿੰਨਾ ਚਿਰ ਤੱਕ ਤੰਬਾਕੂ ਨਹੀਂ ਕੋਈ ਵਰਤੇਗਾ ਉਹਦੇ ਘਰ ਵਿੱਚ ਗੁਰੂ ਦੀ ਕਿਰਪਾ ਰਹੇਗੀ ਜੀ। ਤੰਬਾਕੂ ਘਰ ਵਿੱਚ ਆਇਆ ਤੇ ਗੁਰੂ ਦੀ ਕਿਰਪਾ ਉੱਡ ਜਾਏਗੀ ਜੀ, ਉੱਡ ਜਾਏਗੀ। ਗੱਲਾਂ ਹੀ ਤੇ ਨਿੱਕੀਆਂ ਨਿੱਕੀਆਂ ਹੀ ਨੇ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਭੁੱਲਾਂ ਚੁੱਕਣ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਸੋ